PC24 ਦੇ ਇਸ ਪ੍ਰੋਗਰਾਮ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮਾਫੀ ਚਾਹੁੰਦੇ ਹਾਂ, ਪ੍ਰੋਗਰਾਮ ਤੇ ਅਸੀਂ ਸ਼ੁਰੂ ਕਰ ਚੁੱਕੇ ਸੀਗੇ, ਪਰ ਧਿਆਨ ਆਇਆ ਕਿ ਅਸੀਂ ਸਟ੍ਰੀਮਿੰਗ ਦਾ ਬਟਨ ਦਬਣਾ ਭੁੱਲ ਗਏ। ਇਸ ਕਰਕੇ 10 ਮਿੰਟ ਦਾ ਜਿਹੜਾ ਪ੍ਰੋਗਰਾਮ ਹੈ ਅਸੀਂ ਦੁਬਾਰਾ ਰਨ ਕਰਾਂਗੇ। ਟੈਕਨੋਲੋਜੀ ਹੈ ਜੀ, ਦਿਮਾਗ 'ਚੋਂ ਕਈ ਚੀਜ਼ਾਂ ਨਿਕਲ ਜਾਂਦੀਆਂ, ਕੁਛ ਕੀਤਾ ਵੀ ਨਹੀਂ ਜਾ ਸਕਦਾ। ਹਮੇਸ਼ਾ ਹੀ ਤਰ੍ਹਾਂ ਅਸੀਂ ਗੱਲ ਕਰਾਂਗੇ ਆਪਣੇ ਕਿਸੇ ਹਸਤੀ ਦੀ, ਉਹਨਾਂ ਨੇ ਕੀ ਸਾਨੂੰ ਲੈਸਨ ਦੇਣ ਦੀ ਕੋਸ਼ਿਸ਼ ਕੀਤੀ ਹੈ। ਓਨਟਾਰੀਓ ਦਾ ਬਜਟ ਰਿਲੀਜ਼ ਹੋ ਗਿਆ ਜੀ। ਇਹਦੇ ਬਾਰੇ ਬੜੇ ਪ੍ਰਤੀਕਰਮ ਕੀਤੇ ਜਾ ਰਹੇ ਹੈ। ਉਸ ਦੇ ਨਾਲ ਅਸੀਂ ਇਹ ਵੀ ਗੱਲ ਕਰਾਂਗੇ ਕਿ ਇਹਦੇ 'ਚ ਮੁੱਖ ਕਿਹੜੀਆਂ ਚੀਜ਼ਾਂ ਉਹਨਾਂ ਨੇ ਡਿਸਕਸ ਕੀਤੀਆਂ, ਪ੍ਰੋਵੀਜ਼ਨ ਰੱਖੀਆਂ ਨੇ। 10 ਸਾਲਾਂ ਦਾ ਬੜਾ ਵੱਡਾ ਪਲਾਨ ਬਣਾਇਆ ਜੀ। ਕਹਿੰਦੇ ਇਟਸ ਅ ਬੋਲਡ ਪਲਾਨ, ਓਨਟਾਰੀਓਜ਼ ਪਲਾਨ ਟੂ ਬਿਲਡ। ਇਹਨਾਂ ਦਾ $19 ਬਿਲੀਅਨ ਦਾ, ਤਕਰੀਬਨ 20 ਬਿਲੀਅਨ ਹੀ ਲਾ ਲਓ, $19.9 ਬਿਲੀਅਨ ਦਾ ਜਿਹੜਾ ਡੈਫਿਸਿਟ ਹੈਗਾ। ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਬੁੱਕਸ ਜਿਹੜੀਆਂ ਬਾਅਦ 'ਚ ਕਰਾਂਗੇ ਬੈਲੈਂਸ, ਹਲੇ ਸਾਡਾ ਕੋਈ ਇਰਾਦਾ ਨਹੀਂ। ਫਿਲਹਾਲ ਓਨਟਾਰੀਓ ਨੂੰ ਬਿਲਡ ਕਰ ਲਈਏ, ਇਹੀ ਬੜੀ ਵੱਡੀ ਗੱਲ ਹੈ। ਮੌਰਗੇਜ ਦੇ ਬਾਰੇ ਗੱਲ ਕਰਾਂਗੇ। ਮੌਰਗੇਜ ਦੇ ਉੱਤੇ ਬੈਂਕ ਆਫ ਕੈਨੇਡਾ ਤਿਆਰ ਬੈਠਾ ਜੀ ਇੱਕ ਹੋਰ ਕੁਹਾੜੀ ਮਾਰਨ ਦੇ ਉੱਤੇ, ਮਤਲਬ ਕੱਟਣ ਲਈ ਨਹੀਂ, ਜੋੜਨ ਲਈ। ਰੇਟ ਵਧਾਉਣ ਦਾ ਪੂਰਾ ਜ਼ੋਰ ਲੱਗਣਾ ਜੀ। ਜਿਹੜੇ ਇਹਨਾਂ ਦੇ ਗਵਰਨਰ ਹੈਗੇ ਆ, ਉਹਨਾਂ ਨੇ ਅਨਾਊਂਸ ਕਰ ਦਿੱਤਾ ਕਿ ਉਹਨਾਂ ਨੇ ਹਿੰਟ ਦੇ ਦਿੱਤਾ ਕਿ ਅਸੀਂ ਘੱਟੋ ਘੱਟ 0.5% ਤੇ ਚੱਕਣਾ ਹੀ ਚੱਕਣਾ, ਮਤਲਬ 50 ਬੇਸਿਸ ਪੁਆਇੰਟ ਤੇ ਚੱਕਣਾ, ਭਾਵੇਂ ਸਾਨੂੰ ਧੱਕਾ ਕਿਉਂ ਨਾ ਲਾਣਾ ਪਏ। ਫੋਰਸਫੁਲੀ ਅੱਖਰ ਵਰਤਿਆ ਗਿਆ। ਇਨਫਲੇਸ਼ਨ ਉਹਨਾਂ ਦੇ ਕੰਟਰੋਲ 'ਚ ਨਹੀਂ ਹੈਗੀ, ਜਿਸ ਕਰਕੇ ਉਹਨਾਂ ਨੇ ਗੱਲ ਕਰਨੀ ਆ। ਕੁਛ ਹਾਊਸਿੰਗ ਮਾਰਕੀਟ ਦੀ ਗੱਲ ਕਰਾਂਗੇ, ਕੁਛ ਸਟੈਟਿਸਟਿਕਸ ਦੀ ਗੱਲ ਕਰਾਂਗੇ, ਅਤੇ ਕੁਛ ਗੱਲਾਂ ਕਰਾਂਗੇ ਅਸੀਂ ਓਵਰਆਲ ਕਿ ਮਾਰਕੀਟ ਕਿੱਧਰ ਨੂੰ ਜਾ ਰਹੀ ਹੈ, ਤੁਹਾਡਾ ਕੀ ਵਿਚਾਰ ਹੈ। ਜੇ ਸਾਡੇ ਨਾਲ ਕੋਈ ਸੱਜਣ ਜੁੜ ਜਾਣਗੇ ਤੇ ਅਸੀਂ ਕੁਛ ਬਜਟ ਦੇ ਉੱਤੇ ਉਹਨਾਂ ਦਾ ਪ੍ਰਤੀਕਰਮ ਵੀ ਲੈਣ ਦੀ ਕੋਸ਼ਿਸ਼ ਕਰਾਂਗੇ। ਉਸ ਤੋਂ ਅੱਗੇ ਵਧਣ ਤੋਂ ਪਹਿਲਾਂ ਅਸੀਂ ਤੁਹਾਡੇ ਨਾਲ ਗੱਲ ਕਰਨੀ ਚਾਹਾਂਗੇ ਕਿ ਸਟੀਫਨ ਹਾਕਿੰਗ ਨੂੰ ਮੇਰਾ ਖਿਆਲ ਬਹੁਤ ਦੁਨੀਆ ਜਾਣਦੀ ਹੈ। ਸਟੀਫਨ ਹਾਕਿੰਗ ਦੇ ਬਾਰੇ ਜੇ ਗੱਲ ਕਰੀਏ ਤਾਂ ਉਹਨਾਂ ਨੂੰ ਤੁਸੀਂ ਸ਼ਾਇਦ ਇੱਕ ਵੀਲ ਚੇਅਰ ਦੇ ਵਿੱਚ, ਜਿਹੜੀ ਕਿ ਬੜੀ ਇਲੈਕਟ੍ਰੋਨਿਕ ਹਾਈ ਟੈਕ ਸੀਗੀ, ਉਹ ਕੀ ਕਹਿੰਦੇ ਆ, ਇੱਕ ਆਪਣੇ ਆਪ 'ਚ ਇੱਕ ਬੜਾ ਵੱਡਾ ਗੈਜਟ ਸੀਗਾ। ਉਹ ਬੋਲ ਨਹੀਂ ਸਕਦੇ, ਪਰ ਉਹਨਾਂ ਦੇ ਸੀਗਾ ਕੁਛ ਮੇਰਾ ਖਿਆਲ ਟਾਈਪ ਕਰਕੇ, ਅਤੇ ਉਹ ਤੁਸੀਂ ਉਹਨਾਂ ਦੀ ਕੁਛ ਨਾ ਕੁਛ ਸੀਗਾ ਬ੍ਰੇਨ ਦੇ ਨਾਲ। ਮੈਨੂੰ ਯਾਦ ਹੈ ਕਿ ਕੁਛ ਉਹਨਾਂ ਦੇ ਸੈਂਸਰਸ ਵਗੈਰਾ ਕਨੈਕਟ ਕੀਤੇ ਹੁੰਦੇ ਸੀਗੇ, ਅਤੇ ਦਿਸ ਇਜ਼ ਹਾਊ ਹੀ ਯੂਜ਼ ਟੂ ਕਮਿਊਨੀਕੇਟ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਜੀ। ਉਹ 8 ਜਨਵਰੀ 1942 ਨੂੰ ਪੈਦਾ ਹੋਏ ਸੀਗੇ, ਅਤੇ 76 ਸਾਲ ਦੀ ਉਮਰ ਦੇ ਵਿੱਚ 14 ਮਾਰਚ 2018 ਨੂੰ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ। ਵੈਸਟਮਿੰਸਟਰ ਐਬੇ ਵਿੱਚ ਉਹਨਾਂ ਦਾ ਸੰਸਕਾਰ ਕੀਤਾ ਗਿਆ। ਯੂਨੀਵਰਸਿਟੀ ਕਾਲਜ ਆਕਸਫੋਰਡ ਤੋਂ ਪੜ੍ਹੇ ਜੀ। ਟ੍ਰਿਨਿਟੀ ਹਾਲ ਕੈਂਬਰਿਜ ਤੋਂ PhD ਕੀਤੀ ਹੈ। ਉਹਨਾਂ ਦੀ ਜਿਹੜੀ ਸਪਾਊਸ ਸੀਗੀ ਜੇਨ ਵਾਈਲਡ, ਉਹਨਾਂ ਨਾਲ ਉਹਨਾਂ ਦੇ ਵਿਆਹ ਹੋਇਆ ਜੀ 1965 ਦੇ ਵਿੱਚ, ਅਤੇ ਡਿਵੋਰਸ ਹੋਇਆ 1995 ਦੇ ਵਿੱਚ। ਫਿਰ ਇਲੇਨ ਮੇਸਨ ਦੇ ਨਾਲ ਉਹਨਾਂ ਦੀ ਸ਼ਾਦੀ ਹੋਈ 1995 ਵਿੱਚ, ਡਿਵੋਰਸ ਹੋਇਆ ਜੀ 2007 ਦੇ ਵਿੱਚ। ਬੱਚੇ 3 ਹੈ ਜੀ। ਇੱਕ ਬੇਟੀ ਦਾ ਨਾਮ ਲੂਸੀ ਹੈ ਜੀ, ਕੈਥਰੀਨ ਲੂਸੀ ਹਾਕਿੰਗ, ਜਿਹੜੀ ਕਿ ਇੰਗਲਿਸ਼ ਜਰਨਲਿਸਟ, ਨਾਵਲਿਸਟ, ਐਜੂਕੇਟਰ, ਫਿਲੈਂਥਰੋਪਿਸਟ ਨੇ ਜੀ। ਅਤੇ ਉਹ ਜਿਹੜਾ ਇਹਨਾਂ ਦਾ ਫੀਲਡ ਸੀਗਾ, ਉਹ ਸੀਗਾ ਜਨਰਲ ਰਿਲੇਟਿਵਿਟੀ ਉੱਤੇ, ਕੁਆਂਟਮ ਗ੍ਰੈਵਿਟੀ ਉੱਤੇ। ਬੜੇ ਮੋਟੇ ਸਬਜੈਕਟ ਹੈ ਜੀ, ਮੇਰੇ ਦਿਮਾਗ 'ਚ ਸ਼ਾਇਦ ਨਹੀਂ ਪੈ ਸਕਦੇ ਇਹ। ਪ੍ਰੋਪਰਟੀਜ਼ ਆਫ ਐਕਸਪੈਂਡਿੰਗ ਯੂਨੀਵਰਸ ਦੇ ਉੱਤੇ ਉਹਨਾਂ ਨੇ ਕੰਮ ਕੀਤਾ ਜੀ। ਥੀਸਿਸ ਲਿਖਿਆ 1966 ਦੇ ਵਿੱਚ, ਅਤੇ ਇਹਨਾਂ ਨੂੰ ਡਾਕਟਰਲ ਐਡਵਾਈਜ਼ਰ ਇਹਨਾਂ ਸੀਗੇ ਡੈਨਿਸ W. ਸ਼ਿਆਮਾ। ਇਹਨਾਂ ਨੂੰ ਇੱਕ ਮੋਟਰ ਨਿਊਰੋਨ ਡਿਜ਼ੀਜ਼ ਹੋ ਗਈ ਸੀ ਜੀ 1964 ਦੇ ਵਿੱਚ ਡਾਇਗਨੋਸ ਹੋਈ ਸੀ। ਇਹ ਸੇਮ ਡਿਜ਼ੀਜ਼ ਹੈ ਜੀ ਜਿਹੜੀ ਆਪਣੇ ਪ੍ਰੋਫੈਸਰ ਮੋਰੀ ਨੂੰ, ਜਿਹੜੇ ਮੈਸੇਚਿਊਸਟ ਦੇ ਵਿੱਚ ਪ੍ਰੋਫੈਸਰ ਸੀਗੇ, ਉਹਨਾਂ ਨੂੰ ਹੋਈ ਸੀਗੀ। ਉਹਨਾਂ ਦੇ ਬਾਰੇ ਸ਼ਾਇਦ ਤੁਸੀਂ ਟਿਊਜ਼ਡੇ ਵਿਦ ਮੋਰੀ ਜੇ ਫਿਲਮ ਦੇਖੀ ਹੋਏ ਜਾਂ ਉਹਨਾਂ ਦਾ ਨਾਂ ਸੁਣਿਆ ਹੋਏ, ਤੁਹਾਨੂੰ ਸ਼ਾਇਦ ਯਾਦ ਆ ਜਾਏਗਾ ਕਿ ਪ੍ਰੋਫੈਸਰ ਮੋਰੀ ਇੱਕ ਬੜੀ ਵੱਡੀ ਸ਼ਖਸੀਅਤ ਸਨ। ਮੈਨੂੰ ਹਮੇਸ਼ਾ ਹੀ ਪ੍ਰਭਾਵਿਤ ਕਰਦੇ ਆ। ਉਹਨਾਂ ਨੇ ਇਹ ਸਿਖਾਇਆ ਕਿ ਜ਼ਿੰਦਗੀ ਦੇ ਵਿੱਚ ਜਿੰਨੀ ਮਰਜ਼ੀ ਮੁਸ਼ਕਿਲ ਕਿਉਂ ਨਾ ਆਏ, ਹੱਸਦੇ ਰਹਿਣਾ ਚਾਹੀਦਾ। ਸਟੀਫਨ ਹਾਕਿੰਗ ਵੀ ਕੁਛ ਇਸੇ ਤਰ੍ਹਾਂ ਦੇ ਇਨਸਾਨ ਸੀ। ਉਹ ਅੰਤ ਤੱਕ ਆਪਣੇ ਆਪ 'ਚ ਆਪਣੇ ਕੰਮ ਦੇ ਵਿੱਚ ਬਿਜ਼ੀ ਰਹੇ ਹੈ। ਉਹਨਾਂ ਨੇ ਕਦੇ ਵੀ ਇਹ ਨਹੀਂ ਕੀਤਾ ਕਿ ਜੀ ਹਾਏ ਪਤਾ ਨਹੀਂ ਕੀ ਹੋ ਗਿਆ,
ਡਿਸੇਬਿਲਿਟੀ ਉਹਨਾਂ ਦੀ ਪਰਫਾਰਮੈਂਸ ਵਿੱਚ ਕਦੇ ਪਿਕਚਰ 'ਚ ਨਹੀਂ ਆਈ। ਉਹਨਾਂ ਨੇ ਕਿੰਨੇ ਜ਼ਿਆਦਾ ਕੰਮ ਕੀਤੇ ਆ। ਕਹਿੰਦਾ ਜੀ ਹਾਕਿੰਸ ਸਾਇੰਟੀਫਿਕ ਵਰਕਸ ਇਨਕਲੂਡਡ a collaboration with Roger Penrose on gravitational singularity theorems in the framework of general relativity and the theoretical prediction that black holes emit radiation, often called Hawking radiation. Initially, Hawking radiation was controversial. By the late 1970s and following the publication of further research, the discovery was widely accepted as a major breakthrough in theoretical physics. Hawking was first to set out a theory of cosmology explained by a union of the general theory of relativity and quantum mechanics. He was a vigorous supporter of the many worlds interpretation of quantum mechanics. So ਬੜਾ ਹੈਵੀ ਹੈਗਾ ਜੀ ਇਹਨਾਂ ਦਾ। ਸੋ ਇਹਨਾਂ ਦੇ ਬਾਰੇ ਇਹ ਹੈ ਕਿ ਇਹ ਜਿਹੜੀ ਫੈਮਿਲੀ 'ਚ ਪੈਦਾ ਹੋਏ ਸੀਗੇ ਉਹ ਫੈਮਿਲੀ ਵੀ ਫਿਜ਼ੀਸ਼ੀਅਨ ਦੀ ਹੀ ਸੀਗੀ। ਜਦੋਂ 8 ਜਨਵਰੀ 1942 ਨੂੰ ਪੈਦਾ ਹੋਏ, ਫਰੈਂਕ ਐਂਡ ਇਜ਼ੋਬੇਲ ਐਲੀਨ ਹਾਕਿੰਗ ਇਹਨਾਂ ਦੇ ਪੇਰੈਂਟਸ ਦਾ ਨਾਮ ਸੀਗਾ ਜੀ। ਤੇ ਜਿਹੜੀ ਹਾਕਿੰਸ ਮਦਰ ਸੀਗੀ ਉਹ ਵੀ ਫੈਮਿਲੀ ਆਫ ਡਾਕਟਰਸ, ਗਲਾਸਗੋ ਇੰਗਲੈਂਡ, ਸਕਾਟਲੈਂਡ ਦੇ ਵਿੱਚ ਪੈਦਾ ਹੋਏ। ਪੈਸਾ ਵਾਧੂ ਸੀਗਾ, ਕੋਈ ਪਰਵਾਹ ਨਹੀਂ ਸੀਗੀ, ਸਟ੍ਰੈਸ ਨਹੀਂ ਸੀਗਾ, ਪਰ ਐਬਿਲਿਟੀ ਜਿਹੜੀ ਹੈ ਉਹ ਥੋੜ੍ਹੀ ਖਰਾਬ ਹੋਈ। ਪਰ ਇਹਨਾਂ ਨੇ ਉਸ ਐਬਿਲਿਟੀ ਨੂੰ ਆਪਣੀ ਮੋਟੀਵੇਸ਼ਨ ਦੇ ਅੱਗੇ ਨਹੀਂ ਆਉਣ ਦਿੱਤਾ। ਸਟੀਫਨ ਹਾਕਿੰਗ ਨੇ ਇਹ ਕਿਹਾ ਆਪਣੀ ਇੱਕ ਕੋਟ ਦੇ ਵਿੱਚ, ਉਹਨੇ ਗੱਲ ਕੀਤੀ ਹੈ, ਇੱਕ ਨਜ਼ਰੀਆ ਦੇਣ ਦੀ ਕੋਸ਼ਿਸ਼ ਕੀਤੀ ਹੈ। ਉਹ ਕਹਿੰਦੇ ਆ ਕਿ ਜਿਹੜੇ ਲੋਕੀ ਯਕੀਨ ਕਰਦੇ ਆ ਕਿ ਦੁਨੀਆ ਦੇ ਵਿੱਚ ਜੋ ਵੀ ਹੋ ਰਿਹਾ ਉਹ ਹੋ ਕੇ ਹੀ ਰਹਿਣਾ, ਉਹ ਟਲ ਨਹੀਂ ਸਕਦਾ। ਕਹਿੰਦਾ ਉਹ ਲੋਕ ਵੀ ਜੋ ਸੜਕ ਕ੍ਰਾਸ ਕਰਦੇ ਆ ਨਾ, ਦੇਖ ਕੇ ਕ੍ਰਾਸ ਕਰਦੇ ਆ। ਉਹ ਇਹ ਨਹੀਂ ਕਹਿੰਦੇ ਕਿ ਭਰਾਵਾ ਟੱਪ ਜਾਂ ਪਰਵਾਹ ਨਾ ਕਰ ਗੱਡੀਆਂ ਦੀ, ਜੇ ਬਚਣਾ ਤਾਂ ਬਚ ਜਾਗੇ, ਜੇ ਰੱਬ ਨੇ ਲਿਖਿਆ ਮਰਨਾ ਤਾਂ ਮਰ ਜਾਗੇ। ਉਹ ਵੀ ਲੋਕੀ ਕਹਿੰਦਾ ਦੋਨੇ ਪਾਸੇ ਦੇਖ ਕੇ ਚੱਲਦੇ ਆ। ਸੋ ਇਸ ਕਰਕੇ ਬੜੀ ਫਨੀ ਜਿਹੀ ਗੱਲ ਆ ਮੈਨੂੰ ਲੱਗਦੀ ਆ, ਐਂਡ ਇਟ ਇਜ਼ ਸੋ ਟਰੂ। ਆਪਾਂ ਕਦੇ ਇਸ ਬਾਰੇ ਸੋਚਿਆ ਹੀ ਨਹੀਂ ਆ। ਸੋ ਉਹਦੇ ਲੈਂਗੁਏਜ ਦੇ ਵਿੱਚ ਕਹਿੰਦਾ, ਆਈ ਹੈਵ ਨੋਟਿਸਡ ਦੈਟ ਪੀਪਲ ਹੂ ਕਲੇਮ ਐਵਰੀਥਿੰਗ ਇਜ਼ ਪ੍ਰੀਡੈਸਟਿਨਡ, that we can do nothing to change it, look before they cross the road. That is very right. So ਸਟੀਫਨ ਹਾਕਿੰਗ ਦੀ ਇਸ ਗੱਲਬਾਤ ਨਾਲ ਅੱਗੇ ਤੁਰਨ ਦੀ ਕੋਸ਼ਿਸ਼ ਕਰਾਂਗੇ। ਅਸੀਂ ਤੁਸੀਂ ਦੇਖਿਆ ਕਿ ਅਸੀਂ ਕੁਝ ਸ਼ੋਅ ਕਰਦੇ ਆ ਰਹੇ, ਸਾਡੇ ਨਾਲ ਇੱਕ ਨਵਾਂ ਅਸੀਂ ਟਿੱਕਰ ਲਾਇਆ ਜਿੱਥੇ ਤੁਸੀਂ ਬ੍ਰੇਕਿੰਗ ਨਿਊਜ਼ ਦੇਖ ਸਕਦੇ ਹੋ। ਇਹ ਸਾਡੇ ਦਿਮਾਗ ਦੀ ਜਿਹੜੀ ਕਰਾਮਾਤ ਚੱਲਦੀ ਰਹਿੰਦੀ ਹੈ। ਤੇ ਬਜਟ ਰਿਲੀਜ਼ ਹੋਇਆ, ਬਜਟ ਬਾਰੇ ਗੱਲ ਕਰਾਂਗੇ ਕਿ ਬੈਂਕ ਆਫ ਕੈਨੇਡਾ ਦੇ ਜਿਹੜੇ ਗਵਰਨਰ ਹੈਗੇ ਮੈਕਲੈਮ, ਉਹਨਾਂ ਨੇ ਕਿਹਾ ਕਿ ਅਸੀਂ ਧੱਕੇ ਦੇ ਨਾਲ 50 ਬੇਸਿਸ ਪੁਆਇੰਟ ਤੱਕ ਘੱਟੋ ਘੱਟ ਚੱਕਣਾ ਹੀ ਚੱਕਣਾ ਜੂਨ 1 ਦੇ ਵਿੱਚ। ਉਹਦੇ ਲਈ ਵੀ ਆਪਾਂ ਤਿਆਰ ਹੋ ਜਾਈਏ। ਵੈਸੇ ਤਾਂ ਬੜੇ ਲੋਕੀ ਤਿਆਰ ਆਲਰੇਡੀ ਹੋਏ ਆ। ਮਾਰਕੀਟ ਕਿੱਧਰ ਨੂੰ ਜਾ ਰਹੀ ਹੈ, ਬੈਂਕਾਂ ਦੇ ਰੇਟ ਕਿੱਧਰ ਨੂੰ ਜਾ ਰਹੇ ਆ, ਉਹਦੇ ਬਾਰੇ ਵੀ ਅਸੀਂ ਗੱਲਾਂ ਕਰਾਂਗੇ। ਪਰ ਸਾਡੇ ਨਾਲ ਜੁੜ ਚੁੱਕੇ ਆ ਸਾਡੇ ਪਿਆਰੇ ਜਿਹੜੇ ਜਿਨ੍ਹਾਂ ਨੂੰ ਅਸੀਂ ਬੜੇ ਦਿਨਾਂ ਤੋਂ ਮਿਸ ਕਰਦੇ ਸੀਗੇ, ਵਾਧਵਾਨੀ ਸਾਹਿਬ। ਪਹਿਲਾਂ ਬਰੈਂਪਟਨ ਸੀਗੇ ਜੀ, ਹੁਣ ਵੱਡੇ ਸ਼ਹਿਰ ਚਲੇ ਗਏ, ਕੈਲਗਰੀ ਚਲੇ ਗਏ ਆ। ਹੁਣ ਕੈਲਗਰੀ ਤੋਂ ਅਸੀਂ ਉਹਨਾਂ ਨੂੰ ਕਿਹਾ ਤੁਹਾਡਾ ਅਸੀਂ ਪਿੱਛਾ ਨਹੀਂ ਛੱਡਣਾ, ਤੁਸੀਂ ਸਾਡੇ ਨਾਲ ਜੁੜਨਾ ਹੀ ਜੁੜਨਾ, ਭਾਵੇਂ ਜੋ ਮਰਜ਼ੀ ਹੋ ਜੇ। ਅਤੇ ਵਿਜੇ ਵਾਧਵਾਨੀ ਜੀ ਕਦੇ ਕਦੇ ਸਾਡੀ ਗੱਲ ਮੰਨ ਲੈਂਦੇ ਆ, ਸਾਡੇ ਨਾਲ ਆ ਜਾਂਦੇ ਆ। ਇੱਕ ਬਹੁਤ ਸਿਆਣੇ ਬੰਦੇ ਆ ਜੀ, ਉਹਨਾਂ ਨੂੰ ਨਾਲ ਲੈਣ ਦਾ ਫਾਇਦਾ ਇਹ ਹੈ ਕਿ ਮੈਨੂੰ ਕਈ ਚੀਜ਼ਾਂ ਜਿਹੜੀਆਂ ਸਮਝ ਨਹੀਂ ਆਉਂਦੀਆਂ ਬਜਟ ਦੀਆਂ, ਉਹਦੇ ਬਾਰੇ ਉਹਨਾਂ ਨਾਲ ਗੱਲ ਕੀਤੀ ਜਾ ਸਕਦੀ ਹੈ। ਲਿਆਓ ਅਸੀਂ ਉਹਨਾਂ ਦਾ ਸਵਾਗਤ ਕਰੀਏ। ਵਾਧਵਾਨੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਛੋਟੇ ਜਿਹੇ ਪ੍ਰੋਗਰਾਮ ਦੇ ਵਿੱਚ। ਕੀ ਹਾਲ ਚਾਲ ਹੈ ਜਨਾਬ? ਤੁਸੀਂ ਮੇਰੀ ਇੰਨੀ ਉਹ ਗਲਤੀ ਹੈਗੀ। I was trying to judge ਕਿ ਤੁਸੀਂ ਖਿਚਾਈ ਕਰ ਰਹੇ ਹੋ, ਕੀ ਕਰ ਰਹੇ ਹੋ? ਨਹੀਂ, ਖਿਚਾਈ ਨਹੀਂ ਸੀ ਕਰ ਰਿਹਾ। ਖਿਚਾਈ ਕਰਨ ਦੀ ਮੇਰੀ ਔਕਾਤ ਨਹੀਂ ਹੈਗੀ ਵਾਧਵਾਨੀ ਸਾਹਿਬ। I am a very small fry. I am a very small fry who just reads here and there, and you know. But otherwise, I am excited to see your new tinkers on the breaking news and other things. You had a prize for Bitcoin also here, which is very good. ਜੀ ਹਾਂ ਜੀ, ਮੇਰਾ ਕੀ ਹੈ ਕਿ ਮੈਨੂੰ ਚੰਗਾ ਲੱਗਦਾ, ਆਈ ਲਾਈਕ ਟੂ ਪਲੇ ਵਿਦ ਦੀਜ਼ ਗੈਜਟਸ। ਇਹਦੇ ਨਾਲ ਮੈਨੂੰ ਹੋਰ ਨੌਲੇਜ ਮਿਲਦੀ ਹੈ। ਕੀ ਪਤਾ ਕੱਲ੍ਹ ਰਿਟਾਇਰ ਹੋਣ ਤੋਂ ਬਾਅਦ ਅਸੀਂ ਕਿਸੇ ਟੀਵੀ ਪ੍ਰੋਗਰਾਮ ਜਾਂ ਟੀਵੀ ਚੈਨਲ ਉੱਤੇ ਅਸੀਂ ਆਡੀਓ ਟੈਕਨੀਸ਼ੀਅਨ ਹੀ ਲੱਗ ਜੀ ਜਾ ਕੇ। Start joining it now. Don't think of retirement. You know, you should. Yeah, you should start. But like this is all your creation.
single-handedly. So you should start something, start thinking of something big already. ਜੀ ਸਰ, ਕੋਸ਼ਿਸ਼ ਤਾਂ ਇਹੀ ਹੈ ਵਾਧਵਾਨੀ ਸਾਹਿਬ। ਕਈ ਦੋਸਤਾਂ ਮਿੱਤਰਾਂ ਨੇ ਸਲਾਹ ਦਿੰਦੇ ਰਹਿੰਦੇ ਆ, ਮੇਰੇ ਕਲਾਇੰਟ ਹੈਗੇ, ਉਹ ਮੇਰੇ ਕੋਲ ਆ ਕੇ ਮੈਨੂੰ ਕਹਿ ਜਾਂਦੇ ਆ, ਕਹਿੰਦੇ ਤੂੰ ਐਕਚੁਅਲੀ ਹੀ ਗੇਵ ਮੀ ਹਿਜ਼ ਓਨ ਕੈਮਰਾ, ਕਹਿੰਦਾ ਮੇਰਾ ਕੈਮਰਾ ਯੂਜ਼ ਕਰੇ, ਤੇਰੇ ਨਾਲੋਂ ਜ਼ਿਆਦਾ ਵਧੀਆ। ਮੈਂ ਠੀਕ ਹੈ, ਲਗਾ ਜਾਓ ਇੱਥੇ। ਆ ਚੇਅਰ ਤੁਸੀਂ ਮੈਨੂੰ ਦੇ ਦਿੱਤੀ ਆ, ਉਹਦੇ 'ਤੇ ਬੈਠੇ ਆ, ਤੇ ਆ ਟੇਬਲ ਵੀ ਤੁਹਾਡਾ। ਸਿਰਫ ਫਜ਼ੂਲ 'ਚ ਮੁੱਛਾਂ ਨੂੰ ਵੱਟ ਦੇ ਕੇ ਬੈਠੇ ਆ ਇੱਥੇ, ਗੱਲ ਕੁਝ ਵੀ ਨਹੀਂ ਗੀ। You work very hard and you keep innovating things, which is the best part of your this thing. You started from ਬਿਲਕੁਲ। scratch. I can see that, so it is fantastic. ਮੈਨੂੰ Also, ਯਾਦ ਹੈ ਪਹਿਲੇ ਦਿਨ ਇਹਨੂੰ ਪ੍ਰੋਗਰਾਮ ਨੂੰ ਲਾਂਚ ਕੀਤਾ ਤੇ ਮੈਨੂੰ ਖੁਦ ਸਮਝ ਨਹੀਂ ਸੀ ਆ ਰਿਹਾ ਕਿ ਇਹ ਪ੍ਰੋਗਰਾਮ ਹੈ ਤਾਂ ਕੀ ਹੈਗਾ, ਇਹ ਮੈਂ ਕਰੂੰਗਾ ਵੀ ਕਿ ਨਹੀਂ ਕਰੂੰਗਾ। ਫਿਲਹਾਲ ਇਹ ਟਰਾਇਲ 'ਚ ਹੈ ਜੀ, ਫ੍ਰੀ ਚੱਲ ਰਿਹਾ ਤੇ ਪੈਸੇ ਨਹੀਂ ਦਿੱਤੇ ਆਪਾਂ। ਪਰ ਉਹਦੇ 'ਚ ਬੜਾ ਕੁਝ ਸਿੱਖਣ ਨੂੰ ਮਿਲਿਆ। ਮੇਰਾ ਨਾ ਇੱਕ ਰੁਝਾਨ ਆ, ਮੇਰਾ ਇੰਟਰਸਟ ਹੈ ਇਹੋ ਜਿਹੀਆਂ ਚੀਜ਼ਾਂ ਦੇ ਵਿੱਚ। ਆਈ ਰੀਅਲੀ ਲਾਈਕ ਡੂਇੰਗ ਥੀਸ ਥਿੰਗਸ। Computer I know. fascinate me, programs fascinate me, and I feel very happy in this environment. I think this is my ਕੀ ਕਹਿੰਦੇ ਆ ਇਹਨੂੰ, ਪਾਸ ਟਾਈਮ ਟਾਈਪ ਹੀ ਸਮਝ ਲਓ। ਆਈ ਰੀਅਲੀ ਇੰਜੋਏ ਇਟ। Great hobby. ਵਾਲਵਾਨੀ Yeah, ਸਾਹਿਬ, that's a ਬਜਟ great ਰਿਲੀਜ਼ hobby. ਹੋ ਗਿਆ ਜਨਾਬ। ਕੱਲ ਬੜਾ ਰੋਲਾ ਪਿਆ ਜੀ, ਉਹ ਐਂਡਰੀਆ ਤਾਂ ਹਲੇ ਵੀ ਖੁਸ਼ ਨਹੀਂ ਹੈਗੀ। NDP ਵਾਲੀ ਕਹਿੰਦੀ ਪਤਾ ਨਹੀਂ ਕੀ ਕਰੀ ਜਾਂਦੇ ਸਾਰੇ ਜਾਣੇ। Be happy. How will she be happy? She can never be happy unless you give her a position on a plate that you are the premier now, and she'll be a ਜੀ ਜੀ, disaster. Let me ਫਿਰ tell you ਪਤਾ that. ਲੱਗਦਾ ਕਿਹੜੇ ਭਾਅ ਵਿਕਦੀ ਹੈ। ਸਰ ਉਹ ਜਿਹੜਾ ਤਖਤ ਹੈ ਨਾ ਜੀ, ਉਹ ਦੈਟ ਇਜ਼ ਏ ਕੀ ਕਹਿੰਦੇ ਆ, ਗੇਮ ਆਫ ਥਰੋਨ ਵਾਲਾ ਕੰਮ ਹੀ ਹੈ ਜੀ। ਉੱਥੇ ਕੰਡੇ ਹੀ ਕੰਡੇ ਹੈ, ਐਡਾ ਕੋਈ ਲੁਕਰੇਟਿਵ ਜਗ੍ਹਾ ਨਹੀਂ ਗੀ। ਵਨਸ ਯੂ ਆਰ ਦੇਅਰ ਯੂ ਹੈਵ ਟੂ ਹੈਵ ਅ ਸਟਰੋਂਗ Yeah. ਲੀਡਰਸ਼ਿਪ। ਜਿਹੜਾ ਇਹਨਾਂ ਦਾ ਓਨਟਾਰੀਓਜ਼ No. ਪਲਾਨ ਟੂ ਬਿਲਡ ਆ ਵਾਧਵਾਨੀ ਸਾਹਿਬ, ਇਹ ਕਹਿੰਦੇ ਬੜਾ ਬੋਲਡ ਇਹਨਾਂ ਨੇ ਬਜਟ ਪੇਸ਼ ਕੀਤਾ, ਬੜੇ ਪੈਸੇ ਇਹਨਾਂ ਨੇ ਈਅਰ ਮਾਰਕ ਕੀਤੇ 10 ਸਾਲਾਂ ਵਾਸਤੇ। ਤੁਹਾਨੂੰ ਕੀ ਚੰਗਾ ਲੱਗਾ ਜਨਾਬ ਇਹਦੇ ਬਜਟ 'ਚ? Line पढ़िए थोड़ा ही show दे ऊपर all the breaking news and the tinkers I saw that he has increased his spending and he has created a bigger deficit. But my point is he according to me Ford is the best option right now among the ਜੀ three parties in Ontario. Had I ਅੱਛਾ been there, I would have still voted for him. Last time also I voted for him. But my issue is, in case even if he had increased the spending to ਜੀ $16.6 billion on roads and infrastructure, sir, ਉਹਦੇ 5-6% ਤੇ ਵੈਸੇ ਹੀ ਘਟਾ ਲਓ because of ਜੀ inflation. ਜੀ Same figure as last year. So it is basically a very nominal increase. But ਜੀ given the circumstances, he can't do better. ਜੀ Because let us not forget, when he came to power, he had already said that I'll create a zero deficit budget, right? ਜੀ But still, he has a deficit because the geopolitical situation and the geo-economic situation has changed. You ਉਹ can't ਕਹਿੰਦੇ help ਆ it. ਕਿ ਦੇ ਹੈਵ ਨੋ ਇੰਟੈਂਸ਼ਨ ਟੂ ਬੈਲੈਂਸ ਦਾ ਬੁੱਕਸ। ਉਹ ਹਲੇ ਵੀ ਉਹ ਕਹਿੰਦੇ ਆ ਕਿ ਮੈਂ ਆਈ ਐਮ ਨੋਟ ਈਗਰ ਟੂ ਕਲੀਅਰ ਦੋਜ਼ ਬੁੱਕਸ ਰਾਈਟ ਨਾਓ। ਮੈਂ ਆਈ ਵਿਲ ਟੇਕ ਮਾਈ ਇਟ ਵਿਲ ਟੇਕ ਇਟਸ ਓਨ ਟਾਈਮ। Agree with him. Sir, ਤੁਹਾਨੂੰ recession ਚਾਹੀਦਾ ਹੈ ਕਿ growth ਚਾਹੀਦੀ ਹੈ. The point is that if you want a recession, he can balance the books today. But ਜੀ if you want growth, he has to continue with what he is doing. he There has to has to be a continue what he's deficit. doing. that is pretty With what interesting. he is doing. ਉਹਨਾਂ ਨੇ ਕੈਟਾਗਰਾਈਜ਼ ਕੀਤਾ ਜੀ, ਰੀਬਿਲਡਿੰਗ ਓਨਟਾਰੀਓਜ਼ ਇਕਨੋਮੀ, ਵਰਕਿੰਗ ਫॉर ਦ ਵਰਕਰਸ, ਬਿਲਡਿੰਗ ਹਾਈਵੇਜ਼ ਐਂਡ ਕੀ ਇਨਫਰਾਸਟ੍ਰਕਚਰ, ਕੀਪਿੰਗ ਕਾਸਟਸ ਡਾਊਨ ਐਂਡ ਅ ਪਲਾਨ ਟੂ ਸਟੇ ਓਪਨ। ਇਹਨਾਂ ਕੁਝ ਕੈਟਾਗਰੀਜ਼ ਬਣਾਈਆਂ ਉਹਨਾਂ ਨੇ ਜੀ ਇਹਨਾਂ ਦੇ ਵੈਬਸਾਈਟ ਦੇ ਉੱਤੇ। budget.ontario.ca ਦੀਆਂ ਹਾਈਲਾਈਟਸ ਨੇ ਜੀ ਇਹ। ਤੇ ਮੈਨੂੰ ਤਾਂ ਲੱਗਦਾ ਕਿ ਇਹਦੇ ਨਾਲ ਲੋਕਾਂ ਨੂੰ ਬੈਨੀਫਿਟ ਬੜਾ ਹੋਏਗਾ ਜੀ। 5.7 ਸੈਂਟ ਪਰ ਲੀਟਰ ਤੇ ਕਹਿੰਦੇ ਜੀ ਇਹ ਕੱਟ ਕਰਨ ਲੱਗੇ ਆ ਫਰੋਮ ਗੈਸ ਪ੍ਰਾਈਸ ਦੇ ਵਿੱਚ, ਜਿਹੜਾ ਕਿ ਜੁਲਾਈ ਤੋਂ ਇਹ ਸ਼ੁਰੂ ਹੋਣਾ। ਵਾਲਵਾਨੀ I ਸਾਹਿਬ, think ਤੁਹਾਡੀ you ਆਵਾਜ਼ cannot have ਵਿੱਚ ਕਈ ਵਾਰੀ ਮਿਊਟ ਹੋ ਜਾਂਦੀ ਹੈ। ਤੁਹਾਡੀ ਆਵਾਜ਼ ਕਈ ਵਾਰੀ ਵਿੱਚ ਮਿਊਟ ਹੋ ਜਾਂਦੀ ਹੈ ਵਾਲਵਾਨੀ ਸਾਹਿਬ। ਮਾਈਕ ਟੈਸਟਿੰਗ 1 2 3 ਮਾਈਕ ਟੈਸਟਿੰਗ 1 2 3।
ਵਾਧਵਾਨ ਸਾਹਿਬ ਜਦ ਤੱਕ ਆਪਣੀ ਆਵਾਜ਼ ਠੀਕ ਕਰਦੇ ਆ ਅਸੀਂ ਮੁੜ ਤੋਂ ਤੁਹਾਡੇ ਕੋਲ ਵਾਪਸ ਆਉਂਦੇ ਆ। ਵਾਧਵਾਨ ਸਾਹਿਬ ਮੈਨੂੰ ਇਸ਼ਾਰਾ ਕਰ ਦਿਓ ਜਦੋਂ ਤੁਹਾਡੀ ਆਡੀਓ ਕਰੈਕਟ ਹੋ ਗਈ ਜਨਾਬ। ਤੇ ਅਸੀਂ ਗੱਲਾਂ ਕਰ ਰਹੇ ਹਾਂ ਵਾਧਵਾਨੀ ਸਾਹਿਬ ਨਾਲ, ਜਿਹੜੇ ਕੈਲਗਰੀ ਰਹਿੰਦੇ ਆ, ਪਹਿਲਾਂ ਬਰੈਂਪਟਨ ਰਹਿੰਦੇ ਸੀ, ਹੁਣ ਕੈਲਗਰੀ ਮੂਵ ਕੀਤੇ ਆ। ਤੇ ਉਹਨਾਂ ਨੇ ਬੜੀ ਚੰਗੀ ਗੱਲ ਕੀਤੀ ਹੈ ਕਿ ਕ੍ਰਿਟਿਸਿਜ਼ਮ ਤੇ ਹੋਣਾ ਹੀ ਹੋਣਾ ਹੈ। ਜਿਹੜੇ ਸਰਕਾਰ ਜਦ ਤੱਕ ਕਿਸੇ ਨੂੰ ਗੱਦੀ ਨਹੀਂ ਮਿਲ ਜਾਂਦੀ, ਗੱਦੀ ਤੇ ਬੈਠ ਕੇ ਹਰ ਇੱਕ ਗੱਲ ਚੰਗੀ ਲੱਗਣ ਲੱਗ ਜਾਂਦੀ, ਗੱਦੀ ਉਤਰ ਜਾਂਦੀ ਹੈ ਤਾਂ ਸਾਰੀ ਚੀਜ਼ਾਂ ਮਾੜੀਆਂ ਲੱਗਣ ਲੱਗ ਜਾਂਦੀਆਂ। ਪੰਜਾਬ ਦੇ ਵਿੱਚ ਕੋਈ ਇਹੋ ਜਿਹਾ ਵਾਤਾਵਰਨ ਦੇਖਣ 'ਚ ਆ ਰਿਹਾ। ਜਦ ਤੱਕ ਸਾਡੇ ਸਿੱਧੂ ਸਾਹਿਬ ਕਾਂਗਰਸ ਲੀਡਰ ਸੀਗੇ, ਉਹ ਆਪਣੀ ਪਾਰਟੀ ਨਾਲ ਲੜਦੇ ਰਹੇ, ਜਦੋਂ ਹਟ ਗਏ ਹੁਣ ਮਾਨ ਸਾਹਿਬ ਦੇ ਪਿੱਛੇ ਪਏ ਹੋਏ ਹੱਥ ਹੋ ਗਏ, ਕੋਈ ਨਾ ਕੋਈ ਨਵੀਂ ਚੀਜ਼ ਲੱਭ ਲੈਂਦੇ ਆ ਤੇ ਕਹਿੰਦੇ ਜੀ ਆ ਜਾਓ। ਵਾਧਵਾਨੀ ਸਾਹਿਬ ਆਵਾਜ਼ ਮੈਂ ਤੁਹਾਡੀ ਫੇਰ ਚੈੱਕ ਕਰਦਾ। ਆਈ ਵਿਲ ਗੋਇੰਗ ਟੂ ਟੇਕ ਯੂ ਬੈਕ ਔਨ ਦਾ ਸਕਰੀਨ। ਤੇ 1 2 3 ਮਾਈਕ ਟੈਸਟਿੰਗ 1 2 3 ਸਾਡੇ ਕੋਲ ਲਾਈਨ ਨਹੀਂ ਆ ਰਹੀ। ਲੈਟ ਮੀ ਸੀ ਇਫ ਆਈ ਕੈਨ ਡੂ ਸਮਥਿੰਗ ਵਿਦ ਇਟ। ਬਸ ਇੱਕ ਵਾਰੀ ਡਿਸਕਨੈਕਟ ਕਰਕੇ ਦੁਬਾਰਾ ਕਨੈਕਟ ਕਰਕੇ ਦੇਖੋ ਜਨਾਬ। ਇਫ ਯੂ ਕੈਨ ਯੂਜ਼ ਕੰਪਿਊਟਰ ਟੂ ਜੁਆਇਨ ਵਿਲ ਬੀ ਗ੍ਰੇਟ। ਸਾਡੀ ਬੜੀ ਚੰਗੀ ਗੱਲ ਚੱਲ ਰਹੀ ਹੈ ਵਾਧਵਾਨੀ ਸਾਹਿਬ ਨਾਲ। ਫੋਰ ਸਮ ਰੀਜ਼ਨ ਟੈਕਨੀਕਲ ਜਿਹੜੀ ਹੈਗੀ ਹੈ ਇਸ਼ੂਜ਼ ਆ ਰਹੇ ਹੈ। ਵਾਧਵਾਨੀ ਸਾਹਿਬ ਨੂੰ ਅਸੀਂ ਜ਼ਰੂਰ ਵਾਪਸ ਲਾਈਨ 'ਤੇ ਲਵਾਂਗੇ। ਵਾਧਵਾਨੀ ਸਾਹਿਬ ਦਾ ਅਸੀਂ ਇੰਨੀ ਜਲਦੀ ਪਿੱਛਾ ਨਹੀਂ ਛੱਡਣਾ, ਜਿੰਨਾ ਮਰਜ਼ੀ ਜ਼ੋਰ ਲਗਾ ਲੈਣ। ਸ਼ਾਇਦ ਆਪ ਹੀ ਕਿਧਰੇ ਬਟਨ ਦੱਬ ਦਿੱਤਾ ਹੈ ਚੁੱਪ ਕਰਕੇ ਕਿ ਮੈਂ ਪ੍ਰੋਗਰਾਮ 'ਚੋਂ ਬਾਹਰ ਚੱਲ ਜਾਵਾਂ, ਫੋਰਡ ਦੇ ਖਿਲਾਫ ਨਾ ਬੋਲਾਂ ਕੁਝ। Can you hear me now? ਹਾਂਜੀ ਸਰ, ਹੁਣ ਤੁਹਾਡੀ ਆਵਾਜ਼ ਪੂਰੀ ਆ ਰਹੀ ਜਨਾਬ। I'll never do that to you, at least. That you can count on me. ਤੁਸੀਂ ਜਾਣਦੇ ਨੇ ਜੀ, ਮੈਨੂੰ ਤੁਹਾਨੂੰ ਟੀਵੀ ਸ਼ੋਅ ਤੇ ਮੇਰੇ ਨਾਲ ਦੇਖ ਕੇ ਬੜੀ ਖੁਸ਼ੀ ਹੁੰਦੀ ਹੈ। ਰੀਅਲੀ ਫੀਲ ਪ੍ਰਾਊਡ ਕਿ ਤੁਸੀਂ ਸਪੋਰਟ ਕਰਦੇ ਹੋ ਇਹਨੂੰ, ਤੇ ਚੰਗਾ ਲੱਗਦਾ। ਦੋ ਜਾਣੇ ਹੋਏ ਹਨ, ਪ੍ਰੋਗਰਾਮ ਸੌਖਾ ਲੰਘ ਜਾਂਦਾ। ਮੈਂ ਪ੍ਰੋਗਰਾਮ ਰਨ ਕਰ ਦਿੱਤਾ ਤੇ ਫੋਰਗੋਟ ਟੂ ਸਟਾਰਟ ਸਟਰੀਮਿੰਗ ਔਨ ਇਟ। 10 ਮਿੰਟ ਬਾਅਦ ਫਿਰ ਮੈਨੂੰ ਦੁਬਾਰਾ ਸ਼ੁਰੂ ਕਰਨਾ ਪਿਆ ਕਿ ਕੁਛ ਮਿਸ ਹੋ ਰਿਹਾ, ਕਿਧਰੇ ਜਾ ਨਹੀਂ ਰਿਹਾ। ਕੋਈ ਮੇਰੇ ਕੋਲ ਯੂਜ਼ਲੀ ਅਲਰਟ ਆ ਜਾਂਦੀ ਫੋਨ ਦੇ ਉੱਤੇ, ਉਹ ਨਹੀਂ ਆਈ ਅਲਰਟ। ਦੈਨ ਲੁਕਡ ਅਪ, ਇਟ ਵਾਜ਼ ਕਾਈਂਡ ਆਫ ਸਟਾਪਡ। ਕੋਈ ਗੱਲ ਨਹੀਂ ਸਰ, ਅਸੀਂ ਹੌਲੀ ਹੌਲੀ ਇਹਨੂੰ ਇੰਪਰੂਵ ਜ਼ਰੂਰ ਕਰਦੇ ਰਹਾਂਗੇ। ਦੈਟ ਇਜ਼ ਹਾਊ ਲਾਈਫ ਗਰੋਜ਼ ਔਨ। ਤੁਸੀਂ ਆਪਾਂ ਬਜਟ ਦੀ ਗੱਲ ਕਰਦੇ ਸੀਗੇ ਕਿ ਇਹਦੇ 'ਚ ਵਾਧਵਾਨੀ ਸਾਹਿਬ ਜਿਹੜਾ ਇਹਨਾਂ ਨੂੰ ਕੀਤਾ ਜੁਲਾਈ 1 ਤੋਂ ਕਹਿੰਦੇ 5.7 ਸੈਂਟ ਦਾ ਗੈਸ ਦੇ ਵਿੱਚ ਜਿਹੜਾ ਪ੍ਰਾਈਸ ਘਟਾਇਆ ਜਾਊਗਾ। ਕਿੱਦਾਂ ਘਟਾ ਰਹੇ ਪ੍ਰਾਈਸ ਸਰ? ਕੀ ਚੇਂਜ ਕਰ ਰਹੇ ਗੈਸ ਦਾ ਪ੍ਰਾਈਸ ਘਟਾਉਣ ਵਾਸਤੇ? They will take a beating on their revenues. What else? They can only take a beating on their revenues. ਇਹਨਾਂ ਨੇ ਜਿਹੜਾ ਕਾਰਬਨ ਟੈਕਸ ਲਗਾਇਆ ਸੀ ਉਹਦੇ ਤੇ ਉਸ 'ਚ ਕੀ ਹੇਰ ਫੇਰ ਕਰ ਰਹੇ ਆ ਜੀ? Tax is the federal tax. ਇਹਨਾਂ ਦਾ ਤਾਂ ਨਹੀਂ ਹੈਗਾ, unless I'm horribly wrong. ਅੱਛਾ ਅੱਛਾ, ਨਹੀਂ ਮੈਨੂੰ ਖੈਰ ਆਪ ਨਹੀਂ ਇੰਨੀ ਨੌਲੇਜ ਹੈਗੀ ਹੈ। ਤੁਹਾਡੀ ਨਾ ਆਵਾਜ਼ ਵਿੱਚ ਔਨ ਆਫ ਹੁੰਦੀ ਰਹਿੰਦੀ ਹੈ, ਜਾਂ ਤਾਂ ਤੁਸੀਂ ਬਲੂਟੁੱਥ ਯੂਜ਼ ਕਰਦੇ ਹੋ, ਕੋਈ ਸ਼ਾਇਦ ਉਹ ਕਨੈਕਟ ਡਿਸਕਨੈਕਟ ਹੋ ਰਿਹਾ ਬਾਰ-ਬਾਰ, ਜਿਸ ਕਰਕੇ ਕਿ ਉਹ ਇੱਕਦਮ ਹੀ ਵਿੱਚੋਂ ਔਨ ਆਫ ਹੁੰਦੀ ਰਹਿੰਦੀ ਹੈ ਆਵਾਜ਼ ਤੁਹਾਡੀ। Let me take up the computer. I'll just call you back, sir. ਜੀ ਜੀ, ਨੋ ਪ੍ਰੋਬਲਮ ਜੀ। ਵਾਧਵਾਨੀ ਸਾਹਿਬ ਜਲਦੀ ਹੀ ਸਾਡੇ ਨਾਲ ਦੁਬਾਰਾ ਜੁੜਨਗੇ ਦੂਸਰੇ ਸਿਸਟਮ ਤੋਂ। ਸ਼ਾਇਦ ਕੋਈ ਦਿੱਕਤ ਆ ਰਹੀ ਹੈ ਉਹਨਾਂ ਦੀ। ਜੁਲਾਈ 1 ਤੋਂ 5.7 ਸੈਂਟ ਗੈਸ ਸਸਤੀ ਹੋਣ ਲੱਗੀ ਹੈ, ਪਰ ਹਲੇ ਉਹਦੇ ਲਈ ਟਾਈਮ ਹੈਗਾ। ਫਿਲਹਾਲ ਅਸੀਂ ਹੁਣ ਮਈ ਦੇ ਵਿੱਚ ਪ੍ਰਵੇਸ਼ ਕਰਨ ਲੱਗੇ ਹਾਂ। ਮਈ, ਜੂਨ ਤੇ 1 ਜੁਲਾਈ। ਗੱਡੀਆਂ ਨਾ ਚਲਾਇਓ ਜੁਲਾਈ 1 ਤੱਕ, ਰੋਕ ਕੇ ਰੱਖੋ ਗੱਡੀਆਂ, ਕਿਉਂਕਿ ਫੋਰਡ ਸਾਹਿਬ ਨੇ ਕਿਹਾ ਕਿ ਜੁਲਾਈ 1 ਤੋਂ ਕਰਾਂਗੇ ਤੇ ਜੁਲਾਈ 1 ਦਾ ਤੁਸੀਂ ਇੰਤਜ਼ਾਰ ਕਰੋ। ਫਿਰ ਇਹ ਵੀ ਕਹਿੰਦੇ ਕਿ ਜਿਹੜੀਆਂ ਕਾਸਟ ਘਟਾਉਣ ਵਾਸਤੇ ਸਾਊਦਰਨ ontario ਦੇ ਵਿੱਚ 120 ਪਰ ਈਅਰ ਤੇ $60 ਪਰ ਈਅਰ ਦੀ ਸੇਵਿੰਗ ਹੋ ਰਹੀ ਹੈ ਕਿ ਇਹਨਾਂ ਨੇ ਲਾਇਸੈਂਸ ਪਲੇਟਸ ਦੇ ਸਟਿੱਕਰ ਰੈਨੇਵਲ ਨੂੰ ਖਤਮ ਕਰ ਦਿੱਤਾ ਜੀ, ਫॉर ਪੈਸੇਂਜਰ ਐਂਡ ਲਾਈਟ ਕਮਰਸ਼ੀਅਲ ਵਹੀਕਲਸ। ਬੜੀ ਵਧੀਆ ਗੱਲ ਆ ਜੀ। ਮੇਰੇ ਕੋਲ 3 ਗੱਡੀਆਂ ਨੇ, ਤਿੰਨਾਂ ਗੱਡੀਆਂ ਦੇ ਮੇਰੇ ਕੋਲ ਪੈਸੇ ਮੁੜ ਕੇ ਆਏ ਆ, $400-500-600 ਆ ਗਿਆ, ਹੋਰ ਕੀ ਚਾਹੀਦਾ। $300 ਕਹਿੰਦੇ ਆ ਜੀ ਦੇ ਰਿਹਾ ਐਡੀਸ਼ਨਲ ਟੈਕਸ ਰਿਲੀਫ ਇਨ 2022 on average for 1.1 million lower income workers throughout the proposed
low income individuals and families tax credit enhancement। ਇਹ ਵੀ ਸੁਣਿਆ ਗਿਆ ਹੈ ਕਿ ਜਿਹੜਾ ਇਹਨਾਂ ਨੇ ਸੀਲਿੰਗ ਹੈਗੀ ਆ ਉਹ ਮੇਰਾ ਖਿਆਲ 30,000 ਤੋਂ ਚੇਂਜ ਕਰਕੇ ਸ਼ਾਇਦ 50,000 ਤੱਕ ਕਰਨ ਲੱਗੇ ਆ, ਉਹਦੇ 'ਚ ਕੁਛ ਹੋਣ ਲੱਗੇ ਤੇ ਹਾਈਵੇ 412 ਤੇ 418 ਦੇ ਉੱਤੇ ਟੋਲਸ ਨੂੰ ਰਿਮੂਵ ਕਰਨ ਲੱਗੇ ਆ। ਕਿੰਨੀ ਵਧੀਆ ਗੱਲ ਹੋਈ ਜੇ 407 ਨੂੰ ਵੀ ਟੋਲ ਵੀ ਕੱਢ ਦੇਣ। ਵਾਨੀ ਸਾਹਿਬ ਤੁਸੀਂ ਸ਼ਾਇਦ ਲਾਈਨ ਤੇ ਫੇਰ ਸਾਡੇ ਕੋਲ ਤਿਆਰ ਹੋ ਗਏ ਹੋ। ਲੈਟਸ ਟੇਕ ਮਿਸਟਰ ਵਾਨੀ ਬੈਕ। ਬਿਊਟੀਫੁਲ। Can you hear me now? Loud and clear, sir. ਚਲੋ ਸਰ, ਨਾਈਸ। I think it was ਵਾਨੀ the ਸਾਹਿਬ phone which ਇਹ was ਜਿਹੜੀ missing. ਪਿੱਛੇ ਕਿਚਨ ਦੀ ਬੈਕਗ੍ਰਾਉਂਡ ਹੈਗੀ ਹੈ ਤੇ ਆਪਣੀ ਬਰੈਂਪਟਨ ਵਾਲੇ ਮਕਾਨ ਦੀ ਬੈਕਗ੍ਰਾਉਂਡ ਲੱਗਦੀ ਹੈ। ਨਹੀਂ ਸਰ, this is slightly different. Yes, this ਅੱਛਾ is the background. ਮੈਨੂੰ They ਉਦਾਂ ਹੀ have a ਲੱਗੀ। different counter here. ਓਕੇ They have a different counter here. ਓ ਆਈ ਸੀ। ਮੈਂ ਕਿਹਾ ਸ਼ਾਇਦ ਤੁਸੀਂ ਸਕਰੀਨ ਸੇਵਰ ਲਾਇਆ ਪਿੱਛੇ, ਨਹੀਂ ਬਿਕਾਜ਼ ਆਈ ਨਹੀਂ ਕੁਡ ਨਹੀਂ ਓਨਲੀ ਸੀ ਦਾ ਵਿੰਡੋ ਐਂਡ ਦ No, ਕੈਬਨਿਟਸ no, ਅਪ ਦੇਅਰ। no. No, no, ਹਾਂਜੀ no. ਹਾਂਜੀ, ਇਹ ਡਿਫਰੈਂਟ ਆ, ਬਿਲਕੁਲ ਡਿਫਰੈਂਟ। ਹਾਂ, this is different. ਤੇ 5.7 ਸੈਂਟ ਦਾ ਇਹਨਾਂ ਨੇ ਰਿਬੇਟ ਦਿੱਤੀ ਹੈ ਜੀ ਜੁਲਾਈ 1 ਤੋਂ। ਇਹ ਪਹਿਲਾਂ ਕਿਉਂ ਨਹੀਂ ਕਰ ਸਕਦੇ ਜਨਾਬ? ਇਹਨਾਂ ਨੂੰ ਜੁਲਾਈ 1 ਤੱਕ ਕਿਉਂ I ਲੋਕਾਂ ਨੂੰ fail ਤੰਗ to ਕਰ ਰਹੇ ਨੇ? understand, sir. I fail to understand. When Alberta could do it a month back, why can't they do it? I don't know why they have kept a deadline for 1st July. And somebody called me the other day. He said Ontario prices of gas are 179. Am I right? ਹਾਂਜੀ, And we are at 154 here. 177 ਮੈਂ ਕਾਸਟ ਦਾ ਗੈਸ ਪਵਾਈ ਸੀਗੀ, ਉੱਥੇ ਬੜੀ ਮਹਿੰਗੀ ਪਈ ਜੀ ਗੈਸ। ਤੇ ਉੱਥੇ ਵੀ 177 ਸੈਂਟ ਨੂੰ ਮਿਲ ਜਾਏ ਤਾਂ ਲੱਗਦਾ ਕਿ ਯਾਰ ਬੜਾ ਸਸਤਾ ਲੈ ਲਿਆ ਸੀ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਇਸ ਡਿਸੀਜ਼ਨ ਨੂੰ ਇਹਨਾਂ ਨੂੰ ਮਤਲਬ ਲਟਕਾ ਕੇ ਕੀ ਮਿਲਿਆ ਕਿ ਜੀ ਅਸੀਂ ਇਹਨੂੰ ਇਹਦੇ ਪਿੱਛੇ ਲੌਜਿਕ ਕੀ ਹੈਗਾ, ਮੈਨੂੰ ਇਹ ਸਮਝ ਨਹੀਂ ਆ ਰਿਹਾ ਕਿ ਇਹ ਕਿ Sir, I was told that this decision of Ford was criticized by Trudeau. And I don't know why. Because he doesn't want fossil fuels at all. He wants everyone on a cycle, which is not possible in a country like Canada, given our weather conditions. But ਜੀ this thing is, depending only on one point is also not right. But if he thinks that you can get rid of fossil fuels overnight, that is not possible. ਜੀ ਔਰ ਸਰ ਚੀਮਾ ਸਾਹਿਬ ਇਹਨਾਂ ਨੇ ਕੀ ਕੀਤਾ ਹੈ, ਇਹਨਾਂ ਨੇ gas prices had they controlled it, it would have been much better because people would have been left with a slightly better disposable income on their hands. ਓਕੇ ਜੀ Now I cannot see you. Why ਜੀ can't- ਸਰ, yeah, ਯੂ now it's all ਆਰ right. ਦ ਹਾਈਲਾਈਟ ਆਫ ਦ ਸਕਰੀਨ। Yeah, so now I can see you. ਤੇ ਸਰ ਮੈਨੂੰ ਸਮਝ ਨਹੀਂ ਆ ਰਿਹਾ ਕਿ they were again saying 31% of the Ontario population is literally working from paycheck to paycheck. It is so true. It is so bad. People can hardly meet their bills. ਸਰ ਮੈਂ ਤੁਹਾਨੂੰ ਇੱਕ At the ਐਗਜ਼ਾਮਪਲ recession ਦੇਣ ਨੂੰ ਲੱਗਾ ਖੁਦ ਰਾਈਟ ਅਵੇ। invite ਕਰ ਰਹੇ ਸੌਰੀ, ਨੇ। ਆਈ ਮਾਈਟ ਇੰਟਰਪਟ ਯੂਰ ਚੇਨ ਆਫ ਥਾਟਸ ਹੇਅਰ। ਉਹ ਇਹ ਹੈ ਕਿ ਮੇਰੇ ਕਿਸੇ ਜਾਣ ਪਛਾਣ ਵਾਲੇ ਦੇ ਘਰ ਨੂੰ ਅੱਗ ਲੱਗ ਗਈ ਥੋੜੇ ਦਿਨ ਪਹਿਲਾਂ। ਹਾਂਜੀ। ਤੇ ਉਹਨਾਂ ਦੀ ਵਾਈਫ ਵੀ ਰੀਅਲ ਸਟੇਟ ਦਾ ਕੰਮ ਕਰਦੇ ਆ, ਪਰ ਉਹ ਇੰਨਾ ਐਕਟਿਵ ਨਹੀਂ ਹੈਗੇ। ਮੈਨੂੰ ਉਹਨਾਂ ਦਾ ਸੱਜਣਾ ਦਾ ਫੋਨ ਆਇਆ, ਕਹਿੰਦੇ ਚੀਮਾ ਸਾਹਿਬ ਮੈਨੂੰ ਮਕਾਨ ਚਾਹੀਦਾ, ਕਿਧਰੋਂ ਦਵਾ ਦਿਓ। ਟੈਂਪਰੇਰੀ ਇੰਸ਼ੋਰੈਂਸ ਕੰਪਨੀ ਇਜ਼ ਗੋਇੰਗ ਟੂ ਪੇ ਫੋਰ ਦਾ ਰੈਂਟ। ਸੀਲਿੰਗ ਦੇਤੀ ਕਿ $3500 ਉਹਨਾਂ ਨੇ ਰੈਂਟ ਪੇ ਕਰਨਾ। ਉਹ ਮੇਰੇ ਕੋਲ ਕੁਦਰਤੀ ਇੱਕ ਲਿਸਟਿੰਗ ਅਵੇਲੇਬਲ ਸੀਗੀ ਜਿਹੜੀ ਕਿ ਮਾਰਕੀਟ 'ਚ ਨਹੀਂ ਆਈ। ਅਸੀਂ ਸੋਚ ਹੀ ਰਹੇ ਸੀ ਉਹਨੂੰ ਲੈ ਕੇ ਆਉਣ ਲਈ। ਸੋ ਮੈਂ ਉਹਨਾਂ ਦਾ ਡਾਇਰੈਕਟ ਕਨੈਕਸ਼ਨ ਕਰਵਾ ਦਿੱਤਾ ਲੈਂਡਲੋਰਡ ਦੇ ਨਾਲ। ਹਾਂਜੀ। ਕਿਉਂਕਿ ਮੈਂ ਇਨਵੋਲਵ ਸੀਗਾ। ਲੈਂਡਲੋਰਡ ਨੇ ਉਹਨਾਂ ਦਾ ਕੋਈ ਕ੍ਰੈਡਿਟ ਚੈੱਕ ਨਹੀਂ ਪੁੱਛਿਆ, ਕੁਝ ਨਹੀਂ ਪੁੱਛਿਆ। ਐਂਡ ਹੀ ਐਗਰੀ ਟੂ ਗਿਵ ਹਿਮ ਦ ਹਾਊਸ ਔਨ ਲੀਜ਼ ਫੋਰ ਅ ਟੈਂਪਰੇਰੀ ਪੀਰੀਅਡ। ਕਹਿੰਦੇ ਸੀ ਸਾਨੂੰ 1 ਸਾਲ ਲਈ ਸਾਨੂੰ ਚਾਹੀਦੀ ਹੈ। ਇੰਸ਼ੋਰੈਂਸ ਕੰਪਨੀ ਕਹਿੰਦੀ ਹੈ ਕਿ ਕੁਝ ਵੀ ਵਕਤ ਲੱਗ ਸਕਦਾ, ਬਿਕਾਜ਼ ਦੇ ਆਰ ਗੋਇੰਗ ਟੂ ਰੀਬਿਲਡ ਦਾ ਹੋਲ ਹਾਊਸ। ਉਹਨਾਂ ਦੇ ਕੋਲੋਂ ਜਦੋਂ ਉਹਨੇ ਕਿਹਾ ਕਿ ਮੈਨੂੰ ਤੁਸੀਂ ਨਾ ਐਂ ਕਰੋ, ਮੈਨੂੰ ਫਸਟ ਐਂਡ ਲਾਸਟ ਮੰਥ ਦਾ ਰੈਂਟ ਦੇ ਦਿਓ ਤਾਂ ਕਿ ਮੈਂ ਤੁਹਾਨੂੰ ਲੀਜ਼ ਸਾਈਨ ਕਰ ਦਿਆਂ। ਤੁਸੀਂ ਇਹ ਪੇ ਚੈੱਕ ਟੂ ਪੇ ਚੈੱਕ ਦੀ ਗੱਲ ਕਰਦੇ ਹੋ। ਉਹਨਾਂ ਬੰਦਿਆਂ ਦੇ ਕੋਲ ਮਸਾਂ ਹੀ $200 ਨਿਕਲਿਆ, ਜਿਹਦੇ ਨਾਲ ਉਹਨਾਂ ਨੇ ਉਹਨੂੰ ਲੈਂਡਲੋਰਡ ਨੂੰ ਦਿੱਤੇ ਕਿ ਤੁਹਾਨੂੰ ਲੀਜ਼ ਪ੍ਰਪੇਅਰ ਕਰ ਦੇ, ਬਾਕੀ ਸਾਡੇ ਪੈਸੇ ਇੰਸ਼ੋਰੈਂਸ ਕੋਲੋਂ ਆਉਣਗੇ ਤਾਂ ਤੈਨੂੰ ਅਸੀਂ ਦਿਆਂਗੇ। ਸਰ ਬੜੀ ਮਿਹਨਤ ਕਰਦੇ ਆ ਦੋਨੋਂ ਜਾਣੇ, ਪਰ ਫਿਰ ਹਾਲਾਤ ਇਹ ਹੈ ਕਿ ਪੈਸੇ ਜੇਬ 'ਚ ਨਹੀਂ ਹੈ। ਮਾਈ ਗॉड। ਇਹ ਕੱਲ ਪਰਸੋਂ ਦੀ ਗੱਲ ਆ ਜੀ, ਹਲੇ ਲੀਜ਼ ਡਾਕੂਮੈਂਟ ਸਾਈਨ ਨਹੀਂ ਹੋਏ, ਹੋ ਜਾਣੇ ਆ। ਪਰ ਤੁਸੀਂ ਦੇਖੋ ਕਿ
ਖਰਚੇ ਇੰਨੇ ਜ਼ਿਆਦਾ ਨੇ ਕਿ ਲੋਕਾਂ ਦੇ ਕੋਲ ਪੈਸੇ ਹੀ ਨਹੀਂ ਹੈਗੇ ਆਪਣੀ ਲਾਈਫ I ਨੂੰ know. ਕੈਰੀ ਕਰਨ ਲਈ, ਜੇ ਕੋਈ ਕੰਟੀਜੈਂਸੀ ਉੱਤੇ ਆ ਜਾਂਦੀ ਹੈ। It's very difficult. Very, very ਇਹ difficult. ਮੇਰਾ ਖਿਆਲ 10 ਦੇ ਵਿੱਚੋਂ ਸ਼ਾਇਦ 7 ਪਰਿਵਾਰ ਇਦਾਂ ਦੇ ਹੋਣਗੇ, ਜੇ ਮੈਂ ਇੱਕ ਬਾਲ ਪਾਰਕ ਨੰਬਰ Of ਚੂਜ਼ course. ਕਰਨ ਦੀ ਕੋਸ਼ਿਸ਼ ਕਰਾਂ, ਕਿ ਜਿਹੜੇ ਬੰਦੇ ਸਟਰਗਲ ਕਰ ਰਹੇ ਆ ਪੈਸੇ ਵਾਸਤੇ, ਤੇ ਹੁਣ ਉਹਨੂੰ ਜੁਲਾਈ ਤੱਕ ਰੱਖ ਦਿੱਤਾ। ਜੇ ਜੁਲਾਈ ਤੋਂ ਪਹਿਲਾਂ ਅੱਜ ਹੀ ਐਕਟੀਵੇਟ ਕਰ ਦਿੰਦੇ ਇਹਨੂੰ, ਤੇ ਪਤਾ ਨਹੀਂ ਕਿੰਨੇ ਟੈਕਸੀ ਡਰਾਈਵਰਾਂ ਦਾ ਫਾਇਦਾ ਹੋ ਜਾਂਦਾ, ਉਹਨਾਂ ਦੀ ਗੈਸ ਬਚ ਜਾਂਦੀ, ਉਹਨਾਂ ਨੂੰ 4 ਪੈਸੇ ਘਰ ਆ ਜਾਂਦੇ। Sir, I fail to understand. I really fail to understand. When Alberta could do it a month earlier, why Yeah. are you lagging behind Alberta by 3 months? If Alberta did it in March, you'll be doing it in July. Why? I think they are taking a cue from Alberta ਕਿ ਉਹਨੇ ਵੀ ਤੇ ਅਸੀਂ ਵੀ ਕਰ ਦਈਏ। ਤੇ ਇਹ ਕੈਪੀਟਲ ਦੇ ਉੱਤੇ ਇਹਨਾਂ ਨੇ ਕਹਿੰਦੇ ਕਿ $40 ਬਿਲੀਅਨ ਇਹਨਾਂ ਨੇ 10 ਸਾਲ ਦੇ ਉੱਤੇ ਕਰਨਾ ਹੈ, ਜਿਸ ਹਸਪੀਟਲ ਤੇ ਹੋਰ ਇਨਫਰਾਸਟ੍ਰਕਚਰ ਆਣੀ ਹੈ, ਵਿਚ ਇਜ਼ ਅ ਗ੍ਰੇਟ ਥਿੰਗ ਐਕਚੁਅਲੀ, ਕਿਉਂਕਿ ਇਹ ਕਹਿੰਦੇ ਕਿ ਇਹਦੇ ਨਾਲ ਪਤਾ ਨਹੀਂ 3000 ਬੈੱਡ ਹੋਰ ਲੱਗ ਜਾਣਗੇ। 3100 ਬੈੱਡ ਇਹਨਾਂ ਨੇ ਡਿਊਰਿੰਗ ਪੈਂਡੈਮਿਕ ਆਲਰੇਡੀ ਇੰਸਟਾਲ ਕਰ ਦਿੱਤੇ ਸੀਗੇ ਹਸਪੀਟਲ ਦੇ ਵਗੈਰਾ ਦੇ ਵਿੱਚ। ਕਿ ਇਹ ਹਸਪੀਟਲ ਨਵੇਂ ਬਣਾਉਣਗੇ, ਇਹਦੀ ਡਿਟੇਲ ਅਵੇਲੇਬਲ ਹੈਗੀ ਕਿਸੇ ਕੋਲ ਬਜਟ ਦੀ, ਜਿੱਥੋਂ ਉਹਨੂੰ ਪੂਰੀ ਤਰ੍ਹਾਂ ਪੜ੍ਹਿਆ ਜਾ ਸਕੇ? Sir, मैं तो हले budget पढ़िया भी नहीं हैगा. I just saw tinkers on your this thing. Thank you for educating me on your, on your show what I read. I have not read it all. मैं तो खाली market ही देख रहा सी सवेरे तो कल भी, ਅੱਛਾ ਜੀ। because today was a very depressing this thing, and the first news I read was Bank of America predicting a recession. ਆਓ Yeah, आज दी report हैगी, आज दी. At 9 o'clock I read कि Bank of America is predicting a recession. So that is even worse. Now, if Bank of America says something, you have to take it very seriously. And Bank of Canada, if goes up and it goes up well with a rate of 0.50%, just imagine, Cheema Sahab, you are on the ground, your ear is on the ground, you know the ground reality, कि ਜੀ। real estate market ਨੂੰ ਕੀ ਹੋਣਾ ਹੈ। ਇਟਸ ਗੋਇੰਗ ਟੂ ਗੈਟ ਇਨਟੂ ਅ ਬਿਗ ਸ਼ੌਕ ਆਫ ਦਾ ਟਾਈਮ ਜੀ। ਸਾਰੇ ਹੋਮ ਸੈਲਰ, ਹੋਮ ਬਾਇਰ ਫਰਸਟ੍ਰੇਸ਼ਨ, ਐਵਰੀਥਿੰਗ ਇਜ਼ ਗੋਇੰਗ ਟੂ ਕਮ ਇਨ। ਹਲੇ ਵੀ ਕਹਿੰਦੇ ਆ Sir, ਕਿ ਜੀ ਮਾਰਕੀਟ ਜਿਹੜੀ ਹੈ 25% ਡਰਾਪ ਹੋ ਜਾਣੀ ਹੈ ਕੈਨੇਡਾ ਵਾਈਡ, ਤੇ ਉਹਨੂੰ ਲੋਕੀ ਡਾਟਾ ਨੂੰ 25% तो sir ਮਿਸਇੰਟਰਪ੍ਰੀਟ नहीं ਵੀ ਕਰ होएगी. ਲੈਂਦੇ ਆ। Sir, people will stop selling, people will stop selling. Yeah, ਜੇ 25% drop ਹੋ ਗਈ ਤੇ people will stop selling them. ਜੀ, unless it comes ਪਰ back ਹਾਂ on track. 5-10% ਜ਼ਰੂਰ ਹੋਏਗੀ, 5-10% ਜ਼ਰੂਰ ਹੋਏਗੀ, but the issue is ਕਿ today there is no magic bullet which can solve the issue. You're right. It's going to take There its is own not. course, its own time. ਜੇ ਬੈਂਕ ਆਫ Yes, ਅਮਰੀਕਾ ਨੇ yeah. ਇਹ ਅਨਾਉਂਸਮੈਂਟ ਕੀਤੀ ਹੈ ਕਿ ਦੇ ਆਰ ਲੁਕਿੰਗ ਟੁਵਰਡ ਰਿਸੈਸ਼ਨ, ਤੇ ਨੇਚਰਲੀ ਕਿਉਂਕਿ ਸਾਡੇ ਇਕਨੋਮੀਜ਼ ਬੜੀਆਂ ਕਲੋਜ਼ਲੀ ਕਨੈਕਟਡ ਹੈਗੀਆਂ, ਤੇ I will send you the highlights. I will send ਜੀ you the highlights ਕਿਉਂਕਿ ਮੇਰੇ ਕੋਲ ਨਾ CNBC Pro ਵਾਲਾ ਹੈਗਾ ਸਬਸਕ੍ਰਿਪਸ਼ਨ, ਜੀ ਉਹ ਮੈਨੂੰ ਡਾਊਨਲੋਡ ਨਹੀਂ ਕਰਨ ਦਿੰਦੇ, ਖਾਲੀ I can only read it, but I'll send you the highlights of that. That's a very depressing story, honestly. People, who have their funds in CPP and in the market, just imagine what kind of a beating they are going to take. Nasdaq is 22% down from its peak right now. ਵਾਓ। Yesterday, Amazon delivered a horrible result. Yeah, Horrible it result. got It close is, to $4 billion loss. Hanji, it is down by $300 today, the share. Wow, $300 300 से ज़्यादा घट गया. $300. That's what per I share. saw. Yes, per share. So are these, It because is in the you've been into economics for a long time, you can evaluate the minor, ਕੀ ਕਹਿੰਦੇ ਇਹਨੂੰ indicators ਜਿਹੜੇ ਹੁੰਦੇ ਆ। So when there was a recession last time 2008 ਦੇ ਵਿੱਚ, were things similar to this scenario? No, they were not similar. ਉਸ ਵੇਲੇ, sir, the housing crisis was created by the big banks. This time the housing crisis is not the problem. Today the problem is the supply chain issue, which has been exaggerated. Supply chain issue, there are certain facts which are of course right, but people are taking advantage of it, number one. Number two, sir, ਇੰਨੇ ਸਾਲ 2008 ਦੇ ਬਾਅਦ ਜਿਹੜੀ liquidity ਨਹੀਂ ਰਹੀ market ਦੇ ਅੰਦਰ, 0% interest rate, that created also an excessive money supply.
Mm-hmm. And now, after COVID, the supply chain issue cropped up. So there was more money and lesser goods. Now There they are trying to are suck up the money supply by there is increasing the shortage of interest labor as rates. well. People, I Exactly. walk into stores, I keep seeing those banners asking for hirings. Help. We I need know, sir. help needed, help Yeah. needed, help needed. But I don't know why people don't take those help, because there are so many people who are unemployed at the same time. ਕੀ ਉਹਨਾਂ Sir, ਨੂੰ I ਆਦਤ fail ਪੈ to ਗਈ ਹੈ understand why. ਘਰੋਂ ਬਹਿ ਕੇ ਕੰਮ ਕਰਨ ਦੀ, ਕਿ ਉਹਨੂੰ ਚੰਗਾ ਲੱਗਦਾ ਕਿ ਹੁਣ ਜਾ ਕੇ ਸਟੋਰਾਂ 'ਚ ਕੰਮ ਕਰਨ, ਕਿ ਘਰੋਂ ਬਹਿ ਕੇ ਕੰਮ ਕਰ ਲਈਏ। ਸਰਕਾਰ ਦੀ CERB ਦਾ ਚਸਕਾ ਤਾਂ ਨਹੀਂ ਕਿਤੇ ਲੋਕਾਂ ਨੂੰ ਪੈ ਗਿਆ ਕਿ ਬੈਠੇ ਰਹੋ, ਖਾਈ ਜਾਓ ਸਰਕਾਰ ਤੋਂ ਜਿੰਨੇ ਖਾ ਸਕਦੇ Khai ਹੋ। jao, yes, exactly. People have got used to free money ਪੀਪਲ ਆਰ without ਗੈਟਿੰਗ paying ਯੂਜ਼ਡ ਟੂ taxes, ਫ੍ਰੀ you know. ਮਨੀ। Free money. ਉਧਰ ਸਾਡੀ ਯੂਕਰੇਨ ਤੇ Oh, ਰਸ਼ੀਆ ਦੀ ਜਿਹੜੀ ਹੈਗੀ ਆ, ਉਹ ਵਾਰ ਨੂੰ हाँ, ਐਸਕੇਲੇਟ ਹੋਣ ਤੋਂ ਕੋਈ ਰੋਕ ਨਹੀਂ ਰਿਹਾ। ਉਹਦੀ ਰਿਪਰਕਸ਼ਨ ਜਿਹੜੀਆਂ ਬਹੁਤ ਜ਼ਿਆਦਾ ਪੈ ਰਹੀਆਂ। ਕਹਿੰਦੇ ਕਿ ਹਲੇ ਸਰ ਰਸ਼ੀਅਨ ਆਇਲ ਤੁਸੀਂ ਨੂੰ ਸਾਰੀਆਂ ਕੰਟਰੀਜ਼ ਨਹੀਂ ਸਟਾਪ ਕਰਦੀਆਂ, ਉਹ ਹਲੇ ਵੀ ਯੂਜ਼ ਕਰ ਰਹੀਆਂ ਨੇ ਕਈ oil is ਕੰਟਰੀਜ਼। not the problem. The biggest problem, what I can foresee, what I have been reading, in October ਤੁਸੀਂ ਦੇਖਣਾ wheat ਦਾ ਭਾਅ ਕੀ ਹੋ ਜਾਣਾ ਹੈ. You know, your whole wheat flour, your bread, your roti, your chapati, your naan, everything is going to skyrocket because Ukraine produces about 25% of Europe's need. And Ukraine is in a miserable place right now where it cannot produce wheat this year, wheat and corn ਯੂਕਰੇਨ ਦੀ and ਲੜਾਈ barley. ਤੇ ਮੈਨੂੰ ਲੱਗਦਾ ਜ਼ੈਲੈਂਸਕੀ ਦੇ ਨਾਲ ਹੀ ਮੁੱਕੇਗੀ ਜਨਾਬ। ਜ਼ੈਲੈਂਸਕੀ ਜਦ ਤੱਕ ਉੱਥੇ ਹੈਗਾ, ਰਸ਼ੀਆ ਨੇ ਆਪਣਾ ਸਟੈਂਡ Pata nahi, sir. I ਲੋ don't know. ਨਹੀਂ Why can't ਕਰਨਾ। they sit ਜੋ down and ਮਰਜ਼ੀ talk? ਦੇਸ਼ ਕਹੀ ਜਾਣ, ਹੀ ਡਜ਼ਨਟ ਕੇਅਰ। ਆਈ ਥਿੰਕ ਜਿਹੜੀਆਂ ਬਾਕੀ ਦੇਸ਼ਾਂ ਥ੍ਰੈਟਸ ਨੇ, ਅਮਰੀਕਨ ਜਾਂ ਕੈਨੇਡੀਅਨ ਜਾਂ ਜਿਹੜੀਆਂ ਵੀ ਹੈਗੀਆਂ ਨੇ, ਬ੍ਰਿਟਿਸ਼ ਦੀਆਂ ਵੀ, ਉਹ ਸਾਰੀਆਂ ਕਹਿੰਦੇ ਆ ਫਜ਼ੂਲ ਦੀਆਂ ਗਿੱਦੜ ਭਬਕੀਆਂ ਨੇ, ਰਿਜ਼ਲਟ ਕਿਸੇ ਦਾ ਨਹੀਂ ਨਿਕਲਣਾ। ਉਹਨੂੰ ਵੀ ਸਮਝ ਆ ਗਈ, ਉਹ कुछ ਕਹਿੰਦਾ नहीं है, ਲੱਗੇ sir. ਰਹੋ। No result. No result. ਹੀ You know, by calling him a thug, a war criminal, well, a gangster every day is not going to help. You have to sit down and talk to ਮੈਨੂੰ him. ਯਾਦ ਆ ਗਿਆ ਵਾਧਵਾਨੀ ਸਾਹਿਬ ਕਿ ਬਚਪਨ 'ਚ ਕਦੇ ਲੜਾਈ ਹੁੰਦੀ ਸੀ ਨਾ, ਉਹ ਕਹਿੰਦਾ ਮੈਂ ਤੇਰੇ ਮੂੰਹ ਤੇ ਮੁੱਕਾ ਮਾਰਨਾ, ਕਹਿੰਦਾ ਮਾਰ ਕੇ ਦੇਖ, ਮੈਂ ਤੇ 2 Exactly. ਮਾਰਨੇ ਆ। ਤੇ ਉਹ ਮਾਰਦਾ ਕੋਈ ਵੀ ਨਹੀਂ ਸੀ, ਬਸ ਬੋਲੀ ਜਾਂਦੀ ਕਿੰਨੀ ਕਿੰਨੀ ਦੇਰ ਦੇ ਵੱਲ ਨਾ ਐ ਜੈਸਚਰ ਕਰੇ, बस. ਤੇ 4 ਕੁ ਬੰਦਿਆਂ ਨੇ ਉਹਨੂੰ ਖਿੱਚੀ ਜਾਣਾ, ਉਹਨੂੰ ਖਿੱਚੀ ਜਾਣਾ। ਕਿਸੇ ਨੇ ਕਹਿਣਾ ਭਾਈ ਮਾਰ ਤਾਂ ਲੈਣ ਦੇ ਇਹਨੂੰ ਮੁੱਕਾ, ਕਿ ਖੱਪ ਕਰਨਾ ਹੀ ਹੈ। ਉਹੀ ਹਾਲ ਜਿਹੜਾ ਇੱਥੇ ਚੱਲ ਰਿਹਾ। ਅਮਰੀਕਾ ਦਾ ਧਮਕੀਆਂ ਦੇਈ ਜਾਂਦਾ ਕਿ ਮੈਂ ਇਹ ਕਰ ਦੂੰ, ਮੈਂ ਉਹ ਕਰ ਦੂੰ। ਸ਼ਰੇਆਮ ਇਨਵੋਲਵ ਨਹੀਂ ਹੁੰਦੇ, ਕਹਿੰਦੇ ਵਰਲਡ ਵਾਰ 3 नहीं ਲੱਗ सर, ਜਾਣੀ ਹੈ। ਉਹ ਬਚਪਨ ਦੇ ਟਾਈਮ ਵਿੱਚ ਸਕੂਲ when we used to go to school, ਉਹ ਕਹਿੰਦੇ ਸੀ ਨਾ ਯਾਰ ਤੂੰ ਲੜ ਮੈਂ ਤੇਰੇ ਪਿੱਛੇ ਆ ਹੈ ਜ਼ੈਲੈਂਸਕੀ ਦੇ ਨਾਲ ਇਹੀ ਹੋ ਰਿਹਾ ਤੂੰ ਮਾਰ ਮੈਂ ਹੂੰ ਨਾ ਮੈਂ ਆ ਰਹਾ ਹੂੰ ਹੈ ਤੂੰ ਮਾਰ ਦੇ ਮੈਂ ਸਹੀ ਆ ਰਹਾ ਹੂੰ। ਅੱਛਾ ਹੈ ਕਿ ਤੇ no one is behind ਚਾਈਨਾ it. ਵੀ ਆਪਣੇ ਦੇਸ਼ਾਂ ਨੂੰ ਕਹਿੰਦੇ ਸਮਾਨ ਵੇਚ ਰਿਹਾ। ਜਿਹੜੇ ਡਰੋਨ ਉਹਨੇ ਰਸ਼ੀਆ ਨੂੰ ਵੇਚੇ, ਉਹੀ ਡਰੋਨ ਉਹਨੇ ਯੂਕਰੇਨ ਨੂੰ Exactly. ਵੇਚੇ। ਉਹ ਕਹਿੰਦਾ ਸੀ Exactly. ਜੋ ਮਰਜ਼ੀ ਕਰੋ, ਮੇਰੀ ਸਿਹਤ ਤੇ ਕੇਸ ਰਿਹਾ, ਮੈਨੂੰ ਤਾਂ ਪੈਸੇ ਚਾਹੀਦੇ ਆ। ਹੈ ਤਾਂ ਸਰ ਮਖੌਲ ਹੋ ਰਿਹਾ all nonsense what is going on. ਤੇ ਅਸੀਂ ਗੱਲ ਕਰ ਰਹੇ ਹਾਂ ਵਾਧਵਾਨੀ ਸਾਹਿਬ ਨਾਲ। ਅਸੀਂ ਫੇਰ ਥੋੜਾ ਜ਼ਿਕਰ ਕਰਨਾ ਚਾਹਾਂਗੇ ਕਿ ਜਿਹੜੀਆਂ ਬਜਟ ਦੀਆਂ ਕੁਝ ਖਾਸ ਗੱਲਾਂ ਨੇ, ਉਹਨਾਂ ਨੇ ਕਿਹਾ ਕਿ ਕਲੋਜ਼ ਟੂ $1 ਬਿਲੀਅਨ ਕਮਿਟ ਕੀਤਾ ਗਿਆ ਫॉर ਕ੍ਰਿਟੀਕਲ ਲੈਗੇਸੀ ਇਨਫਰਾਸਟ੍ਰਕਚਰ ਸਚ ਐਜ਼ ਆਲ ਸੀਜ਼ਨ ਰੋਡਸ ਟੂ ਦ ਰਿੰਗਸ ਆਫ ਫਾਇਰ ਟੂ ਬਿਲਡ ਦ corridor to prosperity and seize Ontario's critical mineral opportunities। ਉੱਥੇ $1 ਬਿਲੀਅਨ ਕਮਿਟ ਕੀਤਾ ਗਿਆ ਜੀ। ਕਹਿੰਦੇ ਆ ਕਿ 12 ਬਿਲੀਅਨ ਜਿਹੜੇ ਆ ਉਹ ਕੀਤੇ ਗਏ ਆ ਇਨ ਨਿਊ ਇਨਵੈਸਟਮੈਂਟ ਫॉर ਨਿਊ ਵਹੀਕਲ ਪ੍ਰੋਡਕਸ਼ਨ ਮੈਂਡੇਟਸ ਐਂਡ ਬੈਟਰੀ ਮੈਨੂਫੈਕਚਰਿੰਗ ਓਵਰ ਦਾ ਪਾਸਟ 18 months to help create good manufacturing jobs। Estimated $8.9 billion in cost savings and support for Ontario employers, including small businesses। ਇਹ Ontario ਦੀ economy build ਕਰਨ ਵਾਸਤੇ ਕੀਤਾ That ਜਾ is sir ਰਿਹਾ very good. That is excellent. ਜੀ। That is excellent, I would say. It's really good That is, budget, I can also tell। yes, ਇਹਨਾਂ ਦਾ that ਜਿਹੜਾ is going to ਇਹਨਾਂ give ਨੂੰ birth to a new green economy. ਜੀ ਗ੍ਰੀਨ ਇਕਨੋਮੀ, ਵੈਰੀ ਰਾਈਟ। ਫਿਰ ਉਹ ਕਹਿੰਦੇ ਆ ਵਾਧਵਾਨੀ ਸਾਹਿਬ ਕਿ ਵਰਕਿੰਗ ਫॉर ਵਰਕਰਸ $1 billion annually in employment and training programs, an additional $114.4 million over 3 years for the skilled trade strategy, new 3-year applied degree and 4-year degree programs at Ontario colleges,
$15.5 per hour general minimum wage starting October 2022। ਇਹ ਵਰਕਰਸ ਵਾਸਤੇ ਕਰ ਰਿਹਾ ਜੀ ਕਿ ਐਮਪਲੋਇਮੈਂਟ ਦੇ ਟ੍ਰੇਨਿੰਗ ਦੇ ਵਿੱਚ $1 ਬਿਲੀਅਨ ਇਨਵੈਸਟ ਕਰਨਾ ਜੀ ਉਹਨਾਂ ਨੇ। $114.4 ਮਿਲੀਅਨ ਜਿਹੜਾ ਅਗਲੇ 3 ਸਾਲਾਂ ਲਈ ਸਕਿਲਡ ਟ੍ਰੇਡ ਨੂੰ ਡਿਵੈਲਪ ਕਰਨ ਤੇ ਲਾਣਗੇ ਜੀ। ਤੇ 3 ਸਾਲ ਦੀਆਂ ਅਪਲਾਈਡ ਡਿਗਰੀ ਐਂਡ 4 ਈਅਰ ਦੀ ਡਿਗਰੀ ਪ੍ਰੋਗਰਾਮ ਓਨਟਾਰੀਓ ਕਾਲਜ ਸ਼ੁਰੂ ਕੀਤੀ ਜਾਏਗੀ ਜੀ। $15.5 ਦਾ ਇਹ ਦੇਣਗੇ ਜਨਰਲ ਮਿਨੀਮਮ ਵੇਜ ਅਕਤੂਬਰ 1 2022 ਤੋਂ। ਇਹ ਅਗਲਾ ਇਹਨਾਂ ਦਾ ਦੂਸਰਾ ਸੈਗਮੈਂਟ ਹੈਗਾ ਜੀ ਬਜਟ ਦਾ। Very good, sir. You know, like Bill Gates said that the green economy is going to throw up many opportunities like e-commerce threw up. जी। And, you know, looking 10 years down the line, there are going to be a lot of changes, Today, Cheema sir, you are also well aware, with the IT sector. You know the world is changing every 6 months today. Faster than every 6 months. It is so fast. Yeah, you know, you have a new technology every 6 months. When did we have that? When we were growing up. Developing. ਹੁਣ ਤੇ ਇਹ ਸਰਟਨਟੀ ਨਹੀਂ ਰਹੀ ਕਿ ਤੁਸੀਂ ਅੱਜ ਇਹ ਵਾਲੀ ਕੰਪਿਊਟਰ ਕਨਫੀਗਰੇਸ਼ਨ ਲੈਣ ਲੱਗੇ ਹੋ ਕਿ ਇਹ 2 ਘੰਟੇ ਤੱਕ ਇਹ ਚੱਲਣੀ ਵੀ ਹੈ ਕਿ ਇਸ ਤੋਂ ਬਾਅਦ ਅਗਲਾ ਸਟਾਕ ਦੇ ਵਿੱਚ ਪਿਆ। ਕੰਪਨੀਜ਼ ਡੂ ਨਾਟ ਰਿਲੀਜ਼ ਨੈਕਸਟ ਆਈਟਮ unless the first goes off the shelves. Absolutely right, sir. Absolutely right. To see, sir, when you came into the country, there was no iPhone. Now you have how many versions of iPhone now? Right? Right? When I came into the country, there was no iPhone. Flip phone use ਕਰਦੇ ਸੀ ਅਸੀਂ ਜੀ 2004 ਦੇ ਵਿੱਚ। Exactly. Yeah. ਡਾਟਾ ਕਮਿਊਨੀਕੇਸ਼ਨ ਤੇ ਸੋਚਿਆ ਨਹੀਂ ਸੀ ਕਦੇ ਕਿ ਮੈਂ ਥੋੜੀ ਦੇਰ ਟੈਕਸੀ ਚਲਾਈ ਹੈ ਜੀ। ਮੈਂ ਇੱਕ ਵਾਰੀ ਫੇਰ ਪਿਕ ਕੀਤਾ ਸੀ HBC ਦੇ, ਮੈਡਮ ਆਪਣੇ ਕੰਮ ਕਰਦੇ ਸੀਗੇ ਹਾਂਜੀ ਟਾਰਬਰਮ ਤੇ ਜਿਹੜੀ ਰੋਡ ਤੇ ਮੈਡਮ ਕੰਮ ਕਰਦੇ ਰਹੇ ਆ। ਉੱਥੋਂ ਮੈਂ ਚੱਕਿਆ ਤਾਂ ਉੱਥੇ ਮੈਡਮ ਬਲੈਕਬੈਰੀ ਦੇ ਉੱਤੇ ਕੰਮ ਕਰ ਰਹੀ ਸੀਗੀ। ਐਂਡ ਮੈਂ ਕਿਹਾ ਉਹਨੂੰ, ਮੈਨੂੰ ਯਾਦ ਆ, ਮੈਨੂੰ ਕਿਹਾ ਮੈਂ ਬੜਾ ਵਧੀਆ ਜਿਹਾ ਫੋਨ ਹੈ ਨਾ। ਉਹ ਕਹਿੰਦੀ ਹਾਂ, ਇਹ ਕਹਿੰਦੀ ਆਪਣੇ ਅਸੀਂ ਗਲੇ 'ਚ ਨਾ ਰੱਸੀਆਂ ਬੰਨ੍ਹ ਲਈਆਂ, ਹੁਣ ਵੀ ਕੈਨ ਗੈਟ ਅਵੇ ਫਰੋਮ ਦੀਜ਼ ਫੋਨਸ, ਕਿਉਂਕਿ ਸਾਰੀਆਂ ਈਮੇਲਾਂ ਉਹਦੇ ਉੱਤੇ ਡਾਇਰੈਕਟ ਆ ਰਹੇ ਸੀ। ਉਦੋਂ ਇਹ ਆਉਣੇ ਸ਼ੁਰੂ ਹੋਏ ਸੀ। ਮੈਂ 2004 ਦੇ ਆਸ-ਪਾਸ ਮੈਂ ਦੇਖਿਆ ਫੋਨ ਆਏ। ਤੇ ਮੇਰੇ ਕੋਲ ਫੋਨ ਹੁੰਦਾ ਸੀਗਾ ਫਲਿਪ ਫੋਨ, ਤੇ ਉਸ 'ਚ ਮੈਂ ਵੀਡੀਓ ਰਿਕਾਰਡ ਕਰਦਾ ਸੀ। ਮੇਰੇ ਕੋਲ ਹਲੇ ਵੀ ਹੈਗੀਆਂ ਵੀਡੀਓਜ਼, ਉਹ ਦਾ ਵਰਸਟ ਕੁਆਲਿਟੀ ਐਵਰ। ਹੁਣ ਤੇ ਇਹ ਹੈ ਜੀ ਕਿ ਤੁਸੀਂ ਆਪਣੇ ਜੇਬ ਦੇ ਵਿੱਚ ਇੱਕ ਪੂਰਾ ਸਟੂਡੀਓ ਲੈ ਕੇ ਘੁੰਮ ਸਕਦੇ ਹੋ। Oh yes. ਵਾਧਵਾਨ ਸਾਹਿਬ, ਮੈਂ ਪਿੱਛੇ ਜਿਹਾ ਐਕਸਪੈਰੀਮੈਂਟ ਕੀਤਾ। I took my phone away and I live broadcasted from a remote location using my phone। ਤੇ ਇੱਥੇ ਆ ਰਿਹਾ ਸੀ ਕਿਉਂਕਿ ਮੇਰਾ ਜਿਹੜਾ ਨੈਕਸਟ ਸਟੈਪ ਹੈਗਾ ਜੀ, that is to reach out to people on the streets and ask question about this budget and market, their perception. So picking those things from ground reality. I only need someone to handle my little techie stuff here, so they can just press the button and change the screen, so I know they can tell me that where I am at the moment. Right. So I just need some help here so that I can go out and showcase other things. So budget de that's a fantastic idea. Thank you sir. ਬਜਟ ਦੀ ਅਸੀਂ ਕੀ ਗੱਲ ਕਰਾਂਗੇ। ਬਜਟ ਦੇ ਵਿੱਚ ਜਿਹੜੀ ਸਾਡੇ ਕੋਲ ਨੈਕਸਟ ਆਈਟਮ ਉਹਨਾਂ ਨੇ ਦੱਸੀ ਹੈ, ਬਿਲਡਿੰਗ ਹਾਈਵੇਜ਼ ਐਂਡ ਕੀ ਇਨਫਰਾਸਟਰਕਚਰ। 158.8 ਬਿਲੀਅਨ ਕੈਪੀਟਲ ਪਲਾਨ ਹੈ ਜੀ ਓਵਰ ਨੈਕਸਟ 10 years, including 20 billion in 2023, one of the most ambitious capital plan in Ontario's history. 25.1 billion in capital over 10 years to support planning, building and improving highways, including Highway 413, the Bradford Bypass, Highway 401 and Highway 7. 61.6 billion in capital over 10 years for the public transit, including expanding GO rail services to London and Birmingham. So 158.8 billion, 25.1 billion, 61.6 billion ਡਾਲਰ ਦਾ ਇਹਨਾਂ ਨੇ ਟੋਟਲ ਕਹਿ ਲਓ ਕਿ ਜੇ ਅਸੀਂ ਬਾਲ ਪਾਰਕ ਨੰਬਰ ਵੀ ਲੈ ਕੇ ਚੱਲੀਏ 86 plus 58 ਕੋਈ 234-35 ਬਿਲੀਅਨ ਡਾਲਰ ਦੇ ਨੇੜੇ ਇਹਨਾਂ ਨੇ ਬਜਟ ਜਿਹੜਾ ਹਾਈਵੇ ਤੇ ਇਨਫਰਾਸਟ੍ਰਕਚਰ ਦੇ ਉੱਤੇ ਡੈਡੀਕੇਟ ਕੀਤਾ ਜਨਾਬ। ਸੋ ਗੁੱਡ ਬਿਲਡਿੰਗ, ਗੁੱਡ ਇਨਫਰਾਸਟ੍ਰਕਚਰ ਮੀਨਸ progressive Ontario. Sir, more employment. First of all, more employment, more money into the system. Absolutely. Lesser fuel consumption.
ਸਰ ਤੁਸੀਂ ਐਲਬਰਟਾ ਦੇਖੋਗੇ ਨਾ ਰੋਡ ਨੈਟਵਰਕ ਇੱਥੇ ਨਾਓ ਆਈਵ ਜੀ ਸਟਾਰਟਡ ਮੂਵਿੰਗ ਆਊਟ it is fantastic. It is just fantastic. You know, there is nothing wrong with the Ontario this thing, excepting that we have had a population explosion there. ਜਿਹੜਾ ਵੀ ਜੀ ਬੰਦਾ ਇਮੀਗ੍ਰੈਂਟ ਨਵਾਂ ਆਉਂਦਾ ਉਹ ਆ ਕੇ ਟੋਰਾਂਟੋ ਹੀ ਰੁਕ ਜਾਂਦਾ. ਜੀ That adds more pressure well to the satellite towns also. ਐਬਸੋਲਿਊਟਲੀ But sir, ਇੱਥੇ you see their highways, four ਜੀ lane highways on ਵਾਹ one side. It is just marvelous. One day I'll show you, Will, on the phone, while I'm driving. But it is marvelous. But this Mr. Ford, he had a very ambitious plan, and he's looking forward into the future. I think the people should support him. ਵੈਰੀ ਨਾਈਸ ਜੀ It's a ਦੈਟ ਇਜ਼ fantastic plan. ਫੈਂਟਾਸਟਿਕ ਤੁਸੀਂ ਮੈਨੂੰ ਬਾਰ-ਬਾਰ ਉਹਦੀ ਸੜਕਾਂ ਦੀ ਜ਼ਿਕਰ ਕਰਦੇ ਹੋ ਕੈਲਗਰੀ ਦਾ ਤੇ ਮੈਨੂੰ ਲੱਗਦਾ ਕਿ ਮੈਨੂੰ ਸਵੇਰੇ ਫਲਾਈਟ ਲੈ ਕੇ ਆਉਣਾ ਪੈਣਾ ਉੱਥੇ Sir, you are most welcome anytime. Anytime I've told you. ਵਾਲ ਸਾਹਿਬ ਮੈਂ ਇਹ You are ਕਹੂੰਗਾ ਕਿ most ਤੁਸੀਂ welcome. ਚੰਗੇ ਟਾਈਮ ਤੇ ਪ੍ਰਾਪਰਟੀ ਤੋਂ ਸੈਲ ਕਰਕੇ ਨਿਕਲ ਗਏ ਨਹੀਂ All ਤੇ thanks to ਅੱਜ you, ਦੀ sir. ਡੇਟ ਦੇ ਵਿੱਚ Thanks to you. ਇਨਵੈਂਟਰੀਜ਼ ਔਨ ਦਾ ਇਨਕਰੀਜ਼ ਪ੍ਰਾਪਰਟੀ ਜਿਹੜੀਆਂ ਇਹ ਡ੍ਰੌਪ ਕਰ ਗਈਆਂ ਵੈਲੀ ਦੇ ਵਿੱਚ ਈਵਨ ਦੋ ਇਟਸ ਅ ਟੈਂਪਰੇਰੀ ਫਿਨੋਮੀਨਾ ਫੇਸ ਆ ਕਈ ਬੰਦੇ ਸਸਤੀ ਇਸ ਲਈ ਵੇਚ ਰਹੇ ਆ ਪ੍ਰਾਪਰਟੀਆਂ ਕਿਉਂਕਿ ਦੇ ਹੈਵ ਆਲਰੇਡੀ ਪਰਚੇਜ਼ਡ ਨੈਕਸਟ ਪ੍ਰਾਪਰਟੀਆਂ Next ਯਾਦ property, ਹੋਣਾ back to ਕਿ back, yeah. ਉਸ ਵੇਲੇ ਜਦੋਂ ਤੁਸੀਂ ਇੱਥੇ ਸੀਗੇ ਸਿਸਟਮ ਇਹ ਸੀਗਾ ਕਿ ਅਗਲੀ ਪ੍ਰਾਪਰਟੀ ਸਿਕਿਉਰ ਕਰ ਲਓ ਪਿਛਲੀ ਤਾਂ ਵਿਕ ਹੀ ਜਾਣੀ Vicky Jani, yes. ਸਾਡੀ ਲਿਸਟਿੰਗ ਦੇ ਵਿੱਚ ਜਦੋਂ ਆਫਰ ਇੱਕ ਆਇਆ ਸੀ ਜਿਹੜਾ ਮੈਚੁਰ ਨਹੀਂ ਹੋ ਸਕਿਆ ਕਿਸੇ ਕਾਰਨ ਕਰਕੇ ਉਹਨਾਂ ਦਾ ਵੀ ਇਹੀ ਵਿਚਾਰ ਸੀਗਾ ਕਿ ਅਸੀਂ ਇਹਨੂੰ ਪਹਿਲਾਂ ਲੈ ਲਈਏ ਆਪਣਾ ਬਾਅਦ ਸੈਲ ਕਰ ਦਾਂਗੇ ਐਂਡ ਯੂ ਸੀ ਯੂ ਨੋਟਿਸ ਦੈਟ ਦਾ ਏਜੰਟ ਵਾਸ ਸੋ ਕੌਨਫੀਡੈਂਟ ਕਿ ਜੀ ਉਹਨਾਂ ਦਾ ਤਾਂ ਸਰ ਜੀ ਵਿਕ ਹੀ ਜਾਣਾ ਇੱਕ ਦੋ ਦਿਨ ਦੇ ਅੰਦਰ ਅੰਦਰ ਹੁਣ ਇਹਨਾਂ ਲੋਕਾਂ ਨੇ ਅੱਗੇ ਮਕਾਨ ਲਿੱਤੇ ਹੋਏ ਆ ਤੇ ਉਹ ਇੱਕ ਦੋ ਬੰਦੇ ਨਹੀਂ ਹੈਗੇ ਬਹੁਤ ਸਾਰੇ ਬੰਦੇ ਆ ਹੁਣ ਉਹਨਾਂ ਨੂੰ ਪੈਨਿਕ ਹੋਇਆ ਉਹ ਪੈਨਿਕ ਦੇ ਕਰਕੇ ਮਕਾਨ ਸਸਤੇ ਵੀ ਵੇਚ ਕੇ ਜਾਣਗੇ ਤੇ ਲੋਕਾਂ ਨੇ ਇਹ ਕਹਿਣਾ ਹੈ ਕਿਉਂਕਿ ਡਾਟਾ ਤਾਂ ਡਾਟਾ ਹੀ ਰਹਿਣਾ ਨਾ ਜੀ ਉਹਨਾਂ ਨੇ ਕਹਿਣਾ ਲੈ ਯਾਰ ਉਹ 20,000 ਸਸਤਾ ਵੇਚ ਗਿਆ 50,000 ਸਸਤਾ ਵੇਚ ਗਿਆ ਉਹ $1,00,000 ਸਸਤਾ ਵੇਚ ਗਿਆ ਕਰਦੇ ਕਰਾਂਦੇ ਇਹ ਲੋਕਾਂ ਨੂੰ ਇਹਨੇ ਕਨਫਿਊਜ਼ ਕਰ ਦੇਣਾ that then suddenly sometime later ਜਿਨ੍ਹਾਂ ਨੇ ਮਕਾਨ ਹਲੇ ਅੱਗੇ ਨਹੀਂ ਲਏ ਜਦੋਂ ਸਾਈਕੋਲੋਜੀਕਲੀ ਥਾਟ ਪ੍ਰੋਸੈਸ ਚੇਂਜ ਹੋਣਾ ਉਹਨਾਂ ਦਾ ਕਿ ਨਹੀਂ ਯਾਰ ਪਹਿਲਾਂ ਆਪਣਾ ਸੈਲ ਕਰ ਲਓ ਫਿਰ ਅੱਗੇ ਬਾਏ ਕਰਾਂਗੇ ਸੋ ਰਿਵਰਸ ਸਾਈਕਲ ਹੋ ਜਾਣਾ ਜਦੋਂ ਫਿਰ ਇਹਨਾਂ ਦੇ ਰੇਟ ਫਿਰ ਵਧਣੇ ਸ਼ੁਰੂ ਹੋ ਜਾਣੇ Sir, thanks to you. All credit goes to you that we sold it at the right time. A lot of credit goes to you. And, in that moment of crisis, when you also had a tragedy in your, wife's this thing, you had to go to India. I think, everything, all the dots joined together. But you did a remarkable job, let me tell you that. That was a fantastic job. Fantastic very job. much, sir. I can never forget that. The only thing I wanted to avoid was ਕਿ ਤੁਹਾਨੂੰ ਇਹ ਮਹਿਸੂਸ ਨਾ ਹੋਏ ਕਿ ਮੈਂ ਤੁਹਾਨੂੰ ਪੁਸ਼ ਕਰ ਰਿਹਾ ਕਿ ਵੀ ਅੱਜ ਹੀ ਇਹਨੂੰ ਐਕਸੈਪਟ ਕਰ ਲਓ ਆਫਰ ਨੂੰ ਕਿਉਂਕਿ ਇਦਾਂ ਨਾਮ ਨੂੰ No, sir, it was a marvelous job. I give you all the credit. that out. I have done that privately and publicly also, and within my family and outside. I have thanks to you. All I can say is that. ਮੈਂ ਬੜਾ ਸੋਚਿਆ ਸੀ ਵਾਲਦਾਨੀ ਸਾਹਿਬ ਕਿ ਮੈਂ ਤੁਹਾਨੂੰ ਦੱਸਣਾ ਨਹੀਂ ਕਿ ਮੈਂ ਇੰਡੀਆ ਜਾ ਰਿਹਾ I know. I literally was tight-lipped on my plan. ਮੈਂ ਕਿਹਾ ਇਹਨਾਂ ਨੂੰ ਇਹ ਨਾ ਹੋਏ ਕਿ ਮੈਂ ਇਹਨਾਂ ਨੂੰ ਇਨਫਲੂਐਂਸ ਕਰ ਰਿਹਾ ਕਿਸੇ ਤਰੀਕੇ ਨਾਲ ਕਿ ਆਫਰ ਅੱਜ ਐਕਸੈਪਟ ਹੋਣਾ ਬੜਾ ਜ਼ਰੂਰੀ ਹੈ ਮੈਂ ਕਿਹਾ ਜੇ ਇਹਨਾਂ ਲੈ ਲਿਆ ਠੀਕ ਹੈ ਨਹੀਂ ਫਿਰ ਦੇਖੀ ਜਾਏਗੀ ਕੱਲ ਕੀ ਹੋਣਾ ਕੱਲ ਦੀ ਗੱਲ ਕੱਲ ਦੇਖਾਂਗੇ ਬਟ ਯੂ ਨੇਲਡ ਇਟ ਤੁਸੀਂ ਆਪੇ ਕਿਹਾ ਕਿ ਤੂੰ ਕਦੋਂ ਜਾ ਰਿਹਾ ਐਂਡ ਦੈਟ ਸ਼ੌਕਡ ਮੀ ਅ lot. ਨਹੀਂ ਸਰ ਨਹੀਂ ਸਰ ਇਸ ਤਰ੍ਹਾਂ ਹੈ ਕਿ I have been through a same situation. That situation you could not have avoided at all. You had to go. I knew it because people who have been through it, they learn by experience, and history tells you. And moreover, on the lighter side, I told you that the Chinese paint has gone. There is a reason behind it. No, sir, but credit goes to you. I still give you all the credit. Yeah. Thank you. It was a marvelous job. ਬੜਾ ਚੰਗਾ ਲੱਗਦਾ ਹੈ ਕਿ ਤੁਹਾਡੇ ਵੱਲੋਂ ਇਦਾਂ ਦੇ ਚੰਗੇ ਅੱਖਰ ਮਿਲਦੇ ਆ ਸਾਨੂੰ ਐਨਕਰੇਜਮੈਂਟ ਮਿਲਦੀ ਹੈ ਆਈ ਡੋਂਟ ਵਰਕ ਐਜ਼ ਅ ਹੋਲਸੇਲ ਮੈਂ ਤੁਹਾਨੂੰ ਪਤਾ ਬਿਜ਼ਨਸ ਮੇਰਾ ਕੀ ਇੰਨਾ ਕੋਈ ਹੈ ਕਿ ਨਹੀਂ ਸਰ ਆਈ ਟ੍ਰਾਈ ਟੂ ਪੁੱਟ ਇਨ ਮੋਰ ਟਾਈਮ I think I must have done something good in life that we got aligned together in 2014-15 and well the association is still continued no business or no business but still we are together.
And I have found certain qualities in you which actually brought me together to you. ਥੈਂਕ ਯੂ ਜੀ, ਥੈਂਕ ਯੂ ਵੈਰੀ ਮਚ। ਮੈਨੂੰ ਯਾਦ ਆ ਪਹਿਲੇ ਦਿਨ ਆਪਾਂ ਮੁਲਾਕਾਤ ਹੋਈ ਸੀਗੀ, ਤੁਸੀਂ ਕਹਿੰਦੇ ਸੀ ਮੈਂ ਡਾਕੂਮੈਂਟ ਸਾਈਨ ਹੀ ਕੀ ਕਰਨਾ। ਮੈਂ ਕਿਹਾ ਯਾਰ ਇਹ I ਬੰਦਾ know. ਕਿੱਦਾਂ ਦਾ ਹੈ, ਡਾਕੂਮੈਂਟ ਸਾਈਨ ਨਹੀਂ ਕਰਨਾ। ਤੇ ਮੈਂ ਵੀ ਫਿਰ ਅੜ ਗਿਆ ਕਿ ਮੈਂ ਕਿਹਾ ਮੈਂ ਵੀ ਨਹੀਂ ਕੰਮ ਕਰਨਾ। No, sir. You gave very strong arguments for it, which I got convinced. And those were good, solid arguments, convincing arguments, which convinced me. For me, I want everything on paper. I want in black and white. For me, there is no gray area. That's the reason I am blamed in life also. It is same thing on my end. Everything in black and white. That's the reason we got aligned together, Cheema sahab. ਕਿਉਂਕਿ ਮੈਂ ਹਰ ਇੱਕ ਨੂੰ ਕਹਿੰਦਾ ਜੀ ਜ਼ੁਬਾਨ ਤੇ ਯਕੀਨ ਕਰਨ ਦਾ ਜ਼ਮਾਨਾ ਲੰਘ ਗਿਆ ਜੀ। ਨੇ ਉਹ 1913-12 ਚ ਹੁੰਦਾ ਸੀ ਕਿਧਰੇ, ਹੁਣ ਨਹੀਂ ਰਿਹਾ ਉਹ। Sir, I saw your 6 a.m. and 6 p.m. story. Let us not forget that. ਉਹਨੂੰ ਫਿਰ ਕਦੇ ਡਿਸਕਸ ਕਰਾਂਗੇ। That 6 a.m. 6 p.m. story also taught me something. ਸਾਡੇ ਆਫਰ 'ਚ ਲਿਖਿਆ ਜਾਂਦਾ ਹੈ ਕਿ time is of essence. Yeah. When time is of essence, you got to take it really seriously. Oh, you applied a microscope to it. Literally a microscope to it. It was microscopic examination. I'm very happy that you are happy. Arey sir, absolutely. Yeah, and I wish you all the success. Sir, ਇਦਾਂ ਹੀ ਜੁੜਦੇ ਰਹੋ ਸਾਡੇ ਨਾਲ, ਜਾਇਓ ਨਾ। ਅਸੀਂ ਹਲੇ ਇੱਥੇ ਬੈਠੇ ਕਿਤੇ। We started 15 minutes late. We will end this program 15 minutes late. ਅਸੀਂ will quickly talk about something that mortgage things are moving. So basically ਜਿਹੜੀ ਰਿਪੋਰਟ ਹੈਗੀ ਹੈ ਫਸਟ ਨੈਸ਼ਨਲ ਬੈਂਕ ਦੀ, ਉਹਨਾਂ ਨੇ ਦੇਖਿਆ ਕਿ ਸਿੰਗਲ ਫੈਮਿਲੀ ਓਰੀਜੀਨੇਸ਼ਨ ਜਿਹੜੀਆਂ ਨੇ ਇਨ ਫਸਟ ਕੁਆਰਟਰ ਦੇ ਫੈਲ ਡਾਊਨ ਬਿਕਾਜ਼ ਮਾਰਕੀਟ ਇਜ਼ ਸਲੋਇੰਗ ਡਾਊਨ, ਪਰ ਜਿਹੜੇ ਰੈਨੂਅਲਸ ਹੈਗੇ ਆ ਦੇ ਆਰ ਸਰਜਿੰਗ ਅਪ। ਫਸਟ ਨੈਸ਼ਨਲ ਨੇ ਆਪਣੀ ਜਿਹੜੀ ਕੀਤੀ ਆ ਉਹਨੂੰ ਦਿਖਾਇਆ ਕਿ 3% ਡਿਕਲਾਈਨ ਹੋਇਆ ਇਨ ਸਿੰਗਲ ਫੈਮਿਲੀ ਓਰੀਜੀਨੇਸ਼ਨ ਦਾ ਮਤਲਬ ਹੈ ਕਿ ਨਵੀਆਂ ਮੌਰਗੇਜ ਐਪਲੀਕੇਸ਼ਨਾਂ ਦੇ ਵਿੱਚ 3% ਦੀ ਕਮੀ ਆਈ ਹੈ। ਜਿਹੜੀਆਂ ਓਵਰਆਲ ਓਰੀਜੀਨੇਸ਼ਨ ਨੇ ਉਹ ਵਧੀਆਂ 2%। ਰੈਨੂਅਲ ਬਿਜ਼ਨਸ ਜਿਹੜਾ ਉਹ ਜ਼ਿਆਦਾ, ਰੈਨੂਅਲ ਬਿਜ਼ਨਸ ਜਿਹੜਾ 25% ਵੱਧ ਗਿਆ ਈਅਰ ਓਵਰ ਈਅਰ ਟੂ $1.5 ਬਿਲੀਅਨ ਦੇ ਉੱਤੇ, ਕਿਉਂਕਿ ਲੋਕਾਂ ਨੂੰ ਜਿਹਨਾਂ ਦੀਆਂ ਮੌਰਗੇਜ ਕੁਛ ਦੇਰ ਬਾਅਦ ਵੀ ਰਿਨਿਊ ਹੋਣੀਆਂ ਸੀਗੀਆਂ, ਉਹਨਾਂ ਨੇ ਕਿਹਾ ਅੱਜ ਹੀ ਕਰਵਾ ਲਓ, ਪਤਾ ਨਹੀਂ ਅਗਲੇ ਸਾਲ ਜਾਂ 6 ਮਹੀਨੇ ਨੂੰ ਕੀ ਹੋ ਜਾਣਾ। ਕੰਟਰੀਜ਼ ਲਾਰਜੈਸਟ ਨੌਨ ਬੈਂਕ ਲੈਂਡਰ ਫਸਟ ਨੈਸ਼ਨਲ ਰਿਪੋਰਟਡ ਅ ਸਲਾਈਟ ਡਿਕਲਾਈਨ। ਇਹ ਆਪਾਂ ਹੁਣ ਗੱਲ ਕਰ ਚੁੱਕੇ ਹਾਂ। ਕਹਿੰਦੇ ਆ 2022 ਦੇ ਵਿੱਚ ਜਦੋਂ ਅਸੀਂ ਐਂਟਰ ਹੋਏ ਸੀਗੇ, ਵੀ ਆਰ ਐਕਸਪੈਕਟਿੰਗ ਟੂ ਸੀ ਏ ਰੀਸੈਟ ਇਨ ਕੈਨੇਡੀਅਨ ਹਾਊਸਿੰਗ ਐਕਟੀਵਿਟੀ brought on by rising interest rates, and with this change lower single family production. ਜਿਹੜੇ ਪ੍ਰੈਜ਼ੀਡੈਂਟ ਜਿਨ੍ਹਾਂ ਦੇ ਉਹਨਾਂ ਨੇ ਗੱਲ ਕੀਤੀ ਜੇਸਨ ਐਲਿਸ ਨੇ ਡਿਊਰਿੰਗ ਕੰਪਨੀ ਜਿਹੜੀ ਉਹਨਾਂ ਨੇ ਅਰਨਿੰਗ ਕਾਨਫਰੰਸ ਕਾਲ ਕੀਤੀ ਹੈ। ਹੁਣ ਕੀ ਹੈ ਕਿ ਉਸ ਤੋਂ ਇਲਾਵਾ ਅਸੀਂ ਗੱਲ ਕਰਕੇ ਹਟੇ ਹਾਂ ਕਿ ਬੈਂਕ ਆਫ ਕੈਨੇਡਾ ਜਿਹੜਾ ਉਹ ਪਲਾਨ ਕਰ ਰਿਹਾ ਕਿ ਅਸੀਂ 50 ਬੇਸਿਸ ਪੁਆਇੰਟ ਉਹਨਾਂ ਨੇ ਰੇਜ਼ ਕਰਨਾ ਹੀ ਕਰਨਾ, ਯੂ ਲਾਈਕ ਇਟ ਔਰ ਯੂ ਹੇਟ ਇਟ। ਉਹ ਕਹਿੰਦੇ ਆ ਇਨਫਲੇਸ਼ਨ ਇਜ਼ ਨਾਓ ਐਟ 3-decade ਹਾਈ ਆਫ 6.7% and is expected to remain above bank's target range of 1% to 3% for the remainder of the year. We are committed to using our policy interest rate to return inflation to target and will do so forcefully if needed. ਮੈਨੂੰ forcefully ਦਾ ਮਤਲਬ ਹੀ ਨਹੀਂ ਬਾਤ ਬਣੇ ਸਮਝ ਆਇਆ ਕਿ ਕੀ ਮਤਲਬ ਫੋਰਸਫੁਲੀ ਵਾਲਾ ਕੀ ਕੰਮ ਆ, ਤਾਂ ਕਰੀ ਜਾਂਦੇ ਆਪਣੇ। Sir, forcefully they have to suck up the money supply. The issue is the money supply. ਮੈਂ ਹੁਣੇ ਤੁਹਾਨੂੰ ਚੈਟ ਦੇ ਉੱਪਰ ਇੱਕ ਹੈਡਲਾਈਨ ਭੇਜੀ ਹੈ, ਤੁਸੀਂ ਪੜ੍ਹੋ ਜਰਾ ਆਨਲਾਈਨ, you'll see it on your WhatsApp. They have to suck up the money supply. There is no other option. And you are heading for a disastrous fall when your wheat prices, your food prices are going to go through the roof. जी, People have already started forecasting that. Yeah. I don't know to what extent it will come through. This is very amazing news ਤੁਸੀਂ ਮੈਨੂੰ ਜਿਹੜੀ ਭੇਜੀ ਹੈ। This is fabulous ਜੀ, not a shocking as well. Bank of America cuts S&P 500 target as specter of a recession looms. This is dangerous. This trend has a direct ramification for Canadian economy as well.
Absolutely, absolutely. Sir, your Do canola we do oil. mirror whatever goes in US? We mirror that here. Oh yes, Canada is one of the largest producers of wheat, canola oil, and corn, and this is going to hit us again. This is going to hit. Yeah. Agriculture stocks, agriculture stocks are close to a 52-week high today. Okay. All the agriculture stocks, all the fertilizer stocks, all the agriculture equipment stocks, Mm-hmm. they are also going up like energy. ਵਾਓ ਸੋ ਜਿਹੜੀ ਨਿਊਜ਼ ਆਈਟਮ ਹੈ ਜੀ ਇਹ ਤੁਹਾਡੀ ਉੱਥੋਂ ਆਈ ਹੈ ਤੁਹਾਡੇ ਜਿਹੜਾ CNBC ਦੀ ਗੱਲ ਤੁਸੀਂ ਕਰਦੇ ਹੋ ਸੋ ਦਿਸ ਇਜ਼ ਅ ਹਾਂਜੀ ਸੋਰਸ ਹਾਂਜੀ ਆਫ ਦੈਟ CNBC ਯੈਸ ਤੁਸੀਂ ਵੈਰੀ CNBC ਮਾਰ ਕੇ ਸਟ੍ਰੇਂਜ ਦੇਖੋ ਹੈਡਲਾਈਨ ਤੁਹਾਨੂੰ ਮਿਲੇਗੀ ਉੱਥੇ ਅੱਛਾ ਹਾਂਜੀ ਚਲੋ but ਲੈਟਸ you will ਹੋਪ not be able to accept ਵੀ you will ਕੈਨ not be able to ਸੇਵ ਆਵਰਸੈਲਫ ਐਜ਼ ਮਚ ਐਜ਼ ਵੀ ਕੈਨ ਰਿਸੈਸ਼ਨ ਹੋਇਆ ਤਾਂ ਇਟਸ yeah ਗੋਇੰਗ ਟੂ ਡੈਫੀਨਿਟਲੀ ਹਿੱਟ ਮੈਨੀ ਪੀਪਲ already sir recession is inevitable like I've told you in previous programs also the day oil hits 80 plus your ਜੀ recession is inevitable ਦ ਆਲਰਾਈਟੀ ਵੈਲ ਵਾਧਵਾਨੀ ਪਰ ਸਾਹਿਬ ਕਈਆਂ ਲਈ ਰਿਸੈਸ਼ਨ ਇੱਕ ਇਨਕਮ ਦਾ ਜ਼ਰੀਆ ਹੈ ਕਈਆਂ ਲਈ ਇੱਕ ਮੌਤ ਦਾ absolutely ਦਰਵਾਜ਼ਾ ਜੀ yeah ਕਈ ਲੋਕੀ ਜਿਹੜੇ ਆ yeah ਡੁੱਬਣਗੇ ਜੀ somebody's pain is someone's gain as they someone's say pain and this is kind of a very intentional thing that goes on ਤੁਸੀਂ ਇਹਨੂੰ ਅਵਾਇਡ yeah ਨਹੀਂ ਕਰ ਸਕਦੇ ਅਸੀਂ ਇਦਾਂ ਹੀ ਜਿਹੜਾ ਕੀ ਕਹਿੰਦੇ ਹੁਣ ਡਰ ਦੇ sir ਵਿੱਚ ਹੀ issue ਰਹਿਣ ਖਾਲੀ ਦੀ ਸਾਨੂੰ ਆਦਤ ਪਈ ਜਾਂਦੀ ਹੈ ਡਰੇ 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 ਰਹਿ ਰਹੀ ਸਾਰੀ ਦੁਨੀਆ ਬਾਇਰ ਡਰਿਆ ਹੋਇਆ issue ਖਾਲੀ ਸੈਲਰ ਡਰਿਆ ਹੋਇਆ ਇਨਵੈਸਟਰ ਡਰਿਆ ਹੋਇਆ ਬੈਂਕ ਡਰੇ ਹੋਏ ਆ ਲੈਂਡਰ ਡਰੇ ਹੋਏ ਆ ਕੋਈ ਬੰਦਾ ਹੈਗਾ ਜਿਹੜਾ ਇਸ ਵਕਤ ਖੁਸ਼ੀ ਨਾਲ ਕੰਮ ਕਰ ਰਿਹਾ ਹੈ ਨਾ issue is कि soft landing होनी है कि hard landing होनी है and for how long ਹਾਂਜੀ but soft landing is inevitable whether it's going to be a hard landing or not that is the debate now ਓਕੇ ਜਿਵੇਂ ਤੁਸੀਂ ਕਹਿ ਰਹੇ ਸੀਗੇ ਕਿ ਬੈਂਕ ਆਫ ਸੌਰੀ Amazon has lost close to 3.8 or 3.9 billion dollars because the share prices fell by $300, which is such a big drop. $355 as of now $355 as of now $355 per share drop. So what's the actual running price of Amazon stocks now? 2,500 and change 2,500. 2,500 and change So it it came has down from fallen from a 28. peak of 3,400 gradually it kept falling but between yesterday and today it has fallen by 13%. Wow. Wow, I hope things become rosy for all these people ਪਰ ਇਹਨਾਂ ਨੂੰ ਕੀ ਹੈ ਕਿ ਜਿਹੜੇ ਐਡੇ ਵੱਡੇ ਕਾਰਪੋਰੇਟ ਹੈ ਨਾ ਇਹਨਾਂ ਨੂੰ ਲਾਸ ਜਿਹੜਾ ਬੈਨੀਫੀਸ਼ੀਅਲ ਹੁੰਦਾ ਕਿਉਂਕਿ ਟੈਕਸ ਬਚਾ ਲੈਂਦੇ ਆ ਉਹ ਯਾ ਇਹਨਾਂ ਨੂੰ ਸਰ ਕੀ ਫਰਕ ਪੈਣਾ ਉਹਨਾਂ ਨੂੰ ਫਰਕ ਇਹਨਾਂ ਦਾ ਬਲੈਕ ਫਰਾਈਡੇ ਅੱਜ ਹੀ ਹੋ ਗਿਆ ਸਮਝ ਲਓ ਇਹਨਾਂ ਨੇ ਇਹ ਕਰ ਲਿਆ ਆਪਣਾ ਉਹ ਸਰ ਇਹਨਾਂ ਨੇ ਤੇ ਪ੍ਰਾਈਮ ਦੀ ਉਹ ਮੈਂਬਰਸ਼ਿਪ ਵਧਾ ਦੇਣੀ ਹੈ $5 ਤੁਹਾਡੇ ਕੋਲ $5 ਮੇਰੇ ਕੋਲ ਆਲਰੇਡੀ ਇਨਕਰੀਜ਼ ਹੋ ਚੁੱਕੇ ਜੀ ਪ੍ਰਾਈਮ ਰੇਟ exactly yeah They tried to get me on a business platform. I thought, okay, why not go there? But when I was about to sign up, said they will bill me $40 per year. So that is in addition to what I'm paying. So I said, no, I am okay without that. Netflix is also trying to force people not to share their passwords. So if you want to add more members, more user on your account, then you will pay a $5 or $10 or $15 per user fee to extra. them and per month. So they are trying to increase their revenue. They are struggling right now, and everything has to die one day. Wadhwani sahab, Netflix killed Blockbuster, or maybe no other companies are going to kill Netflix as well. Sir, the product life cycle हैगा. So Elon Musk has a lot of new businesses to acquire. ਹੁਣ ਦੇਖਦੇ ਆ ਕਿ ਡਰਾਮਾ ਕਰਦਾ ਟਵਿੱਟਰ ਦੇ ਉੱਪਰ Well, he believes in free speech, so let's see. Free speech stays free speech. My broadcast is also running there. I hope he doesn't cancel that. His algorithm doesn't find that I said Elon Musk, but I am talking about some other Elon Musk, not this Elon Musk. Sir, you'll have to pardon me. Phone आ रहा है मेरा एक. जी sir. ਬਹੁਤ ਬਹੁਤ ਸ਼ੁਕਰੀਆ ਬਾਬਾ ਸਾਹਿਬ ਸਾਡੇ ਨਾਲ ਜੁੜੇ ਰਹਿਣ ਦਾ ਪਲੀਜ਼ ਸਾਡੇ ਨਾਲ ਆਉਂਦੇ ਰਿਹਾ ਕਰੋ ਵੀ ਰੀਅਲੀ ਲਵ ਹੈਵਿੰਗ ਯੂ ਹੇਅਰ ਸਰ ਇਟਸ ਅ ਗ੍ਰੇਟ ਆਨਰ ਇਟਸ ਅ ਗ੍ਰੇਟ ਪ੍ਰਿਵਿਲੇਜ ਥੈਂਕ ਯੂ ਸਰ ਬਹੁਤ ਬਹੁਤ ਸ਼ੁਕਰੀਆ ਜਨਾਬ ਸਤਿ ਸ੍ਰੀ ਅਕਾਲ ਜੀ ਥੈਂਕ ਯੂ ਸਰ
ਉਹਨੇ ਸਾਡੇ I'll ਨਾਲ talk to you ਵਾਲਵਾਨੀ again. ਸਾਹਿਬ ਕੈਲਗਰੀ ਤੋਂ ਜੁੜੇ ਸੀਗੇ, ਬੜੀਆਂ ਸਾਨੂੰ ਚੰਗੀਆਂ ਗੱਲਾਂ ਦੱਸ ਦਿੰਦੇ ਆ। ਉਹਨਾਂ ਦੱਸਣ ਦੇ ਹਿਸਾਬ ਨਾਲ ਜਿਹੜਾ ਬੈਂਕ ਆਫ ਅਮਰੀਕਾ ਨੇ ਆਰਬੀਆਈ ਅਲਰਟ ਕਰ ਦਿੱਤੀ ਹੈ ਕਿ ਅਸੀਂ ਰਿਸੈਸ਼ਨ ਵੱਲ ਵੱਧ ਰਹੇ ਹਾਂ। ਇਸ ਕਰਕੇ ਵੀ ਹੈਵ ਟੂ ਬੀ ਵੈਰੀ ਕੇਅਰਫੁਲ about how we are going to conduct ourselves in future. So be careful, take care of your money and your life. Do not worry, do not live in fear, because fear doesn't leave people for anything. ਅਸੀਂ ਗੱਲਾਂ ਕਰਦੇ ਸੀਗੇ ਮਾਰਕੀਟ ਦੀਆਂ, ਅਸੀਂ ਗੱਲ ਕਰਕੇ ਹਟੇ ਤੁਹਾਡੇ ਨਾਲ ਕਿ ਮੈਕਲਮ ਨੇ ਕਿਹਾ ਕਿ 1 to 3% ਜਿਹੜਾ ਇਹ ਰਿਮਾਈਂਡਰ ਦਾ ਈਅਰ ਜਿਹੜਾ ਉਹ ਕਹਿੰਦੇ ਆ, ਕੋਸ਼ਿਸ਼ ਕਰ ਰਹੇ ਆ ਕਿ ਅਸੀਂ ਇਹਨੂੰ ਆਪਣੇ ਇਨਫਲੇਸ਼ਨ ਨੂੰ ਰੋਕ ਲਈਏ। 50 ਬੇਸਿਸ ਪੁਆਇੰਟ ਦਾ ਇਨਕਰੀਮੈਂਟ ਆਉਣ ਦੇ ਜਿਹੜੇ ਬੜੇ ਜ਼ਿਆਦਾ ਚਾਂਸਿਸ ਹੈਗੇ ਜੀ। ਬੈਂਕ ਆਫ ਕੈਨੇਡਾ is considering that hike in the month of June, and this is the first hint they have given ਕਿ ਇਹ ਰੇਟ ਜਿਹੜੇ ਆ ਇਹ ਵਧਣੇ ਹੀ ਵਧਣੇ ਆ। ਇਸ ਕਰਕੇ ਤੁਸੀਂ ਤਿਆਰ ਹੋ ਜਾਓ। if you are looking for a mortgage approval, right now is the time. You should call me and I will help you with getting the right rates at the moment, which are the best. Rates are already close to 4 or 5% right now. I'm going to share how the rates are. For BMO Bank, the target rate in 2022 is 2%. CIBC 2.25%, includes 50 basis point increment. National Bank of Canada 2% plus 50 basis point included. RBC 2%, Scotia 2.5%, TD 1.75%. Target rates by end of 2023 are expected to be 2.50 for CIBC and BMO, 2% plus 25 BPS for a National Bank, RBC 2%, Scotia 3%, TD 2%. TD prime is always higher than the normal prime rate. It is 3.35 right now. The prime is 3.2%. So the rates are going to increase. There's nothing we can do about it. It's only that you can plan your future if you want. The rates are expected raise. So National Bank of Canada, like I said, is going to increase. Major banks have already increased their mortgages above 4%. The fixed rate, because of 5-year bond yield, is the highest in the last many decades. So originations of new mortgages, as reported by First National Bank, which is a non-bank lender, have come down by 3%, but overall there is increment of mortgages, and maximum increment is in the renewal. So people are renewing their mortgages before the coming the hammer which is going to fall in June this year. As far as market is concerned, the rates of the houses, many people are reporting they are coming down. I will share with you the information in a second as I sign into my application here, because the session kicks us out if we don't stay active on it. So coming back to the sold statistics, we did talk about sold statistics yesterday, but today, as of 27th April, Brampton's average price for all houses is $1.238 million, or $1,239,000 more or less. I'm just taking care of the change and removing it. Caledon's average price is $1.75 million as a ballpark number. Mississauga is at 1.174 composite, but the detached home price in Mississauga are close to $1.56 million, as is indicated by the average price of 225 sales that happened. East Gwillimbury is $1,508,000. Georgina is average price for all kind of houses is $994,386. Aurora is $1.5 million as a ballpark number. And then coming to Rich King is about $2.07 million. King is always expensive, as you can see if you look at your previous updates.
I will see if I can show you my app, which is indicative of the current rate that I keep telling you. You should have it on your system. And new market is $1.27 million. Markham is $1.473 million. Ajax is 1.18, which is $1.2 million on an average. In Ajax, the detached homes are priced between their average price is $1.28 million or $1.3 million, more or less. And semis in Ajax are $1,054,000. Coming down to Brock, $880,000. Clarendon, $1,000,002. Oshawa is $939,000 on an average, but Oshawa has detached prices in $1 million right now. Of the last 843 listings sold this year, the average came out to be $1.125 million. So good area to pick your future home. Pickering is 1.122. Pickering, sometimes ago we never thought that we will be moving to the Pickering side, but look at how Pickering has grown up in prices now. This is phenomenal, and the rates will keep going like that. But if you are looking to buy houses today, I would suggest call me and I will take you there. Before we go, I would like to share some numbers with you about mortgage. So this is the app that is known as MoPolo app. Download this app on your smartphones. Android and iOS versions are available. So this app helps you to keep track of your inventory, also helps you keep your track of your credit history. If you look at this, it has a credit tracker on it, and you can also push. I think this got disconnected. Let me bring it back so you can check it up. Looks like this is due to some wireless issues here. We are going to be live again for this app. So yes, we are here. MoPolo app is right here. You see, you have credit trackers here. So you have property trackers. So credit tracker, you can track your report. You put in your information here. You get all the information about your credit once a month. Then you can also check your property value as it is now. And if you want to keep track of your valuables at home for insurance purposes, you can do it here. You can add pictures, you can add the price, you can add everything on this app. And then the one best thing is that you can apply for your mortgage right through the app. And you see my name shows up there. I am connected to my own account. In order that you and me are on the same page, you go to this the three lines on the top right corner, hit the find a broker, type in the name, let's say Cheema, and then just find it. You will see my picture there. You can just click on that and then pick this. So I am connected with you now. So coming to the mortgage rates as they stand now. So 1 year mortgage rate is 3.09%. As you can see, 1 year open is still at the same price, 6.30. 2 year is 3.39, 3 year 3.69. Coming down to 5 years, high ratio is 4.03. 5 years conventional is 4.19, and prime rate is 3.20. Back TD prime rate is 3.35. Qualification rate is 5.25. So this app is one of the greatest app, I would say. You must download it from the MoPolo store. Go to your iOS or Android store and then search for MoPolo. MoPolo is the app name. You will see the app there. It's a very small footprint app. It will help you a lot. With that, we'll take your permission. Right now, we started late. We are going to end 15 minutes late. So everyone who has a newborn in their families and who have their own birthdays, happy birthdays and welcome to the new guest in your house. And for those people
whose beloved ones left this world. So PC and Paul Cheema and PC24 are standing by you in this moment of in this harsh moment. Well, pray to God for peace to the departed souls. Live with the beautiful memories, celebrate their life rather than crying over their death, because those people who left us never wanted us to cry. So keep smiling, carry on your life. It's hard, I can say it with ease, but living it at your end may be extremely difficult, and I totally understand it. But I pray to God that you will soon get over this tragic life. Thank you very much, and I will take your kind permission. See you tomorrow at 10:30 a.m. Paul Cheema, 647-333.